हेलो स्टूडेंट्स, वेलकम टू सावे क्लासेस। मैं अनमोल सर साइकोलॉजी के नैक्सट सैशन में तुहाडा स्वागत करदा। हाँ जी स्टूडेंट्स, आप जो है फ्री लाइव क्लासेस की जो है सीरीज स्टार्ट की हुई है। आप सब तो पहला जो लास्ट ईयर के जो है एग्जाम डिस्कस कर रहे हैं, जो कि पी एस सैट के जो लास्ट ईयर हो चुके हैं, तो आप सारे वो एग्जाम विद एक्सप्लेनेशन आप डिस्कस कर जा रहे हैं। तो जो है अज आप जो है एक एग्जाम आप पहला डिस्कस कर चुके हैं सी डी पी का, साइकोलॉजी का। नैक्सट एग्जाम अज आप डिस्कस करा जी। स्टूडेंट्स, अगर आपने हमारा चैनल अभी तक सब्सक्राइब नहीं किया है तो सब्सक्राइब कीजिए। सब्सक्राइब करने के बाद बेल आइकन को क्लिक करना मत भूलें ताकि आपको हमारे सभी नोटिफिकेशन मिलते रहें। हाँ जी, तो जिदा आप गल कर रहे थे भी आप जो है एग्जाम डिस्कस कर जा रहे हैं जी। हाँ जी, 2013 का दिसंबर में होया सी पी एस सैट वन है जी, ई टी टी वालों का जो एग्जाम है डी एल एड वालों का। हाँ जी, अपने सामने फर्स्ट क्वेश्चन है जी। अमन ते चमन दोवे मिट्टी च खेड रहे हैं, अचानक अमन एक बच्चे नूं गेंद नाल खेडदा होया देखता है अते उस नाल खेडन दा फैसला करदा है। जिवें ही ओह चमन नूं छड्ड के जान लगता है, अंत विच दोवें बच्चे चों जांदा है तां उस नूं मिट्टी विच धक्का दे दिंदा है। अंत विच जो है ये अंत विच दोवें बच्चे मिट्टी विच गुत्थम गुत्थे होए ते एक दूजे नूं मारन लग पैंदे आ। इह उदाहरण है जी। ਤਾਂ ਹੁਣ ਜੋ ਆਪਣੇ ਸਾਹਮਣੇ ਕੀ ਆ ਰਿਹਾ ਜੀ, ਬੱਚੇ ਕੀ ਹੈ ਲੜਾਈ ਕਰ ਰਹੇ ਨੇ ਕਿਸ ਬੇਸਿਸ ਤੇ, ਜੋ ਦੋ ਬੱਚੇ ਖੇਡ ਰਹੇ ਸੀ ਬਟ ਇੱਕ ਬੱਚਾ ਜੋ ਹੈ ਵਿੱਚੋਂ ਜੋ ਜਾਨ ਲੱਗਦਾ ਹੈ, ਜੋ ਹੈ ਅਮਨ ਜੋ ਹੈ ਵਿੱਚੋਂ ਜਾਨ ਲੱਗਦਾ ਹੈ, ਤਾਂ ਜਮਨ ਹੈ ਜੋ ਉਸਨੂੰ ਜੋ ਹੈ ਬਾਅਦ ਵਿੱਚ ਧੱਕਾ ਦਿੰਦਾ ਹੈ ਜੋ ਕਿਉਂਕਿ ਉਸਨੂੰ ਛੱਡ ਕੇ ਜਾ ਰਿਹਾ ਹੈ, ਅਤੇ ਇੱਥੇ ਜੋ ਹੈ ਉਸ ਤੋਂ ਬਾਅਦ ਜੋ ਹੈ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਆ। ਤਾਂ ਇੱਥੇ ਆਪਾਂ ਦੱਸਣਾ ਹੈ ਜੀ ਇਹ ਉਦਾਹਰਣ ਕਿਸ ਚੀਜ਼ ਦੀ ਹੈ। ਤਾਂ ਇੱਥੇ ਜੋ ਹੈ ਆਪਣੇ ਸਾਹਮਣੇ ਐਗਜ਼ਾਮਪਲ ਸੋਰੀ ਜੋ ਹੈ ਆਪਸ਼ਨ ਦਿੱਤੀਆਂ ਹੋਈਆਂ ਜੀ ਆਪਣੇ ਸਾਹਮਣੇ। ਸੰਬੰਧਾਤਮਕ ਆਕ੍ਰਮਕਤਾ ਹੈ, ਜਿਸ ਨੂੰ ਕਿ ਆਪਾਂ ਰਿਲੇਸ਼ਨਲ ਐਗਰੈਸ਼ਨ ਦੇ ਤੌਰ 'ਤੇ ਜਾਣਦੇ ਹਾਂ। ਪ੍ਰਗਟ ਆਕ੍ਰਮਕਤਾ ਹੈ ਜੀ, ਇਹਨਾਂ ਦੋਨਾਂ 'ਚੋਂ ਕਿਹੜੀ ਟਾਈਪ ਦੀ ਆਕ੍ਰਮਕਤਾ ਜੋ ਹੈ ਬੱਚੇ ਦੁਆਰਾ ਅਪਣਾਈ ਜਾ ਰਹੀ ਹੈ ਜਾਂ ਅਪ੍ਰਗਟ ਵਰਤਾਓ ਹੈ। ਅਪ੍ਰਗਟ ਤਾਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਪ੍ਰਗਟ ਕੀਤਾ ਜਾ ਰਿਹਾ ਹੈ ਜਾਂ ਕੁਛ ਨਾ ਕੁਛ ਇਸ ਟਾਈਪ ਦੀ ਆਕ੍ਰਮਕਤਾ ਸਾਹਮਣੇ ਆ ਰਹੀ ਹੈ ਜੀ। ਆਚਰਣ ਵਿਕਾਰ ਵੀ ਆਪਾਂ ਇੱਥੇ ਨਹੀਂ ਕਹਿ ਸਕਦੇ ਜੀ। ਤਾਂ ਇੱਥੇ ਆਪਣੀ ਹੁਣ ਇੰਨੀ ਗੱਲ ਤਾਂ ਆਪਾਂ ਨੂੰ ਕਲੀਅਰ ਹੋ ਗਈ ਵੀ ਆਕ੍ਰਮਕਤਾ ਦੇ ਵਿੱਚੋਂ ਕੋਈ ਨਾ ਕੋਈ ਇੱਕ ਪੁਆਇੰਟ ਆਪਣੇ ਲਈ ਰਾਈਟ ਰਹਿਣਾ ਚਾਹੀਦਾ ਜੀ। ਤਾਂ ਸੰਬੰਧਾਤਮਕ ਆਕ੍ਰਮਕਤਾ, ਜਿਸ ਨੂੰ ਕਿ ਆਪਾਂ ਰਿਲੇਸ਼ਨਲ ਐਗਰੈਸ਼ਨ ਦੇ ਤੌਰ 'ਤੇ ਜਾਣਦੇ ਹਾਂ, ਤਾਂ ਰਿਲੇਸ਼ਨਲ ਐਗਰੈਸ਼ਨ ਜੋ ਉਸ ਕਿ ਸੰਬੰਧਾਤਮਕ ਤੋੜਾ, ਆਪਾਂ ਇਹ ਐਗਰੈਸ਼ਨ ਦੇ ਪੈਦਾ ਹੋਣ 'ਤੇ ਕੀ ਹੁੰਦਾ ਜੀ, ਅਗਰ ਆਪਣੇ ਵਿੱਚ ਐਗਰੈਸ਼ਨ ਪੈਦਾ ਹੋਇਆ ਤਾਂ ਆਪਾਂ ਦੂਸਰਿਆਂ ਤੋਂ ਸੰਬੰਧ ਤੋੜ ਲੈਂਦੇ ਹਾਂ, ਤਾਂ ਇਹ ਸੰਬੰਧਾਤਮਕ ਆਕ੍ਰਮਕਤਾ ਹੈ। ਬਟ ਇੱਥੇ ਕੀ ਕੀਤਾ ਜਾ ਰਿਹਾ, ਪ੍ਰਗਟ ਕੀਤੀ ਜਾ ਰਹੀ ਹੈ। ਤਾਂ ਹੁਣ ਪ੍ਰਗਟ ਹੋਇਆ ਜਾ ਰਿਹਾ, ਜਿਸ ਨੂੰ ਕਿ ਆਪਾਂ ਓਵਰਟ ਐਗਰੈਸ਼ਨ ਕਹਿ ਦਿੰਦੇ ਹਾਂ, ਓਵਰਟ ਐਗਰੈਸ਼ਨ। ਸੰਬੰਧਾਤਮਕ ਆਪਾਂ ਇੱਕ ਜਿਸ ਨਾਲ ਆਪਣੇ ਐਗਰੈਸ਼ਨ ਜਿਸ ਰੀਜ਼ਨ ਕਰਕੇ ਜਾਂ ਜਿਸ ਪਰਸਨ ਦੇ ਬੇਸਿਸ 'ਤੇ ਆਪਣੇ ਐਗਰੈਸ਼ਨ ਪੈਦਾ ਹੋਏ ਉਹਦੇ ਨਾਲ ਆਪਾਂ ਕੀ ਹੈ ਸੰਬੰਧ ਤੋੜ ਲੈਂਦੇ ਹਾਂ। ਅਤੇ ਓਵਰਟ ਕੀ ਹੈ, ਜਿਸ ਨੂੰ ਕਿ ਆਪਾਂ ਪ੍ਰਗਟ ਆਕ੍ਰਮਕਤਾ ਦੇ ਤੌਰ 'ਤੇ ਜਾਣਦੇ ਹਾਂ, ਉਸ ਨੂੰ ਕੀ ਹੈ ਜੀ ਹੁਣ ਓਵਰਟ ਐਗਰੈਸ਼ਨ ਨੂੰ ਜੋ ਹੈ ਇਸ ਨੂੰ ਪ੍ਰਗਟ ਕਰਨ ਦੇ ਤੌਰ 'ਤੇ ਜਾਣਿਆ ਜਾਂਦਾ ਵੀ ਆਪਣੇ ਐਗਰੈਸ਼ਨ ਨੂੰ ਪ੍ਰਗਟ ਕਰਦੇ ਹਾਂ ਆਪਾਂ। ਤਾਂ ਹੁਣ ਜੋ ਆਪਣਾ ਆਨਸਰ ਇਹੀ ਹੋਏਗਾ ਜੀ, ਕਿਉਂਕਿ ਇੱਥੇ ਐਗਰੈਸ਼ਨ ਨੂੰ ਪ੍ਰਗਟ ਕੀਤਾ ਜਾ ਰਿਹਾ ਆਪਣੀ ਜੋ ਹੈ ਇਹ ਜੋ ਰਿਲੇਸ਼ਨਲ ਐਗਰੈਸ਼ਨ ਹੈ ਇਹ ਗਰਲਸ ਵਿੱਚ ਜ਼ਿਆਦਾ ਪਾਇਆ ਜਾਂਦਾ ਜੀ, ਕਿਉਂਕਿ ਕੁੜੀਆਂ ਦੂਜਿਆਂ ਨਾਲੋਂ ਜੋ ਹੈ ਸੰਬੰਧ ਤੋੜ ਲੈਂਦੀਆਂ ਨੇ ਜਲਦੀ ਕਿਸੇ ਵੀ ਐਗਰੈਸ਼ਨ ਦੇ ਪੈਦਾ ਹੋਣ 'ਤੇ। ਬਟ ਜੋ ਬੋਇਜ਼ ਨੇ, ਅਗਰ ਐਗਰੈਸ਼ਨ ਉਹਨਾਂ ਵਿੱਚ ਪੈਦਾ ਹੋ ਰਿਹਾ, ਕ੍ਰਮਿਕਤਾ ਉਹਨਾਂ ਵਿੱਚ ਆ ਰਹੀ ਹੈ, ਤਾਂ ਜੋ ਬੋਇਜ਼ ਨੇ ਉਹ ਇਸ ਦੇ ਰਿਗਾਰਡਿੰਗ ਕੀ ਕਰਦੇ ਹੈ, ਤਾਂ ਉਸਨੂੰ ਕੀ ਹੈ ਪ੍ਰਗਟ ਕਰਦੇ ਨੇ ਜੀ। ਲੜਾਈ ਝਗੜੇ ਦੇ ਰੂਪੇ ਸਾਹਮਣੇ ਆਉਂਦਾ, ਤਾਂ ਆਪਣੇ ਕੋਲ ਐਗਜ਼ਾਮਪਲ ਵੀ ਉੱਪਰ ਬੋਇਜ਼ ਦੀ ਹੀ ਦਿੱਤੀ ਗਈ ਸੀਗੀ, ਚਾਹੇ ਬੱਚੇ ਨੇ, ਬਟ ਬੋਇਜ਼ ਦੇ ਬੇਸਿਸ 'ਤੇ ਅਮਨ ਅਤੇ ਚਮਨ ਦੋ ਬੱਚਿਆਂ ਦੀ ਗੱਲ ਕੀਤੀ ਜਾ ਰਹੀ ਸੀ, ਤਾਂ ਉਸ ਚੀਜ਼ ਨੂੰ ਕੀ ਹੈ ਜੀ ਉਹਨਾਂ ਨੇ ਪ੍ਰਗਟ ਕੀਤਾ, ਤਾਂ ਇਹ ਪ੍ਰਗਟ ਆਕ੍ਰਮਕਤਾ ਦਾ ਐਗਜ਼ਾਮਪਲ ਹੈ ਜੀ, ਪ੍ਰਗਟ ਆਕ੍ਰਮਕਤਾ ਦੀ। ਗਰੁੱਪਸ 'ਚ ਵੀ ਜੋ ਹੈ ਰਿਲੇਸ਼ਨਲ ਐਗਰੈਸ਼ਨ ਹੀ ਪਾਇਆ ਜਾਂਦਾ, ਕਿਉਂਕਿ ਗਰੁੱਪਸ ਦੇ ਮੈਂਬਰਸ ਦੇ ਬੇਸਿਸ 'ਤੇ ਜੋ ਹੈ ਆਪਾਂ ਸਾਰਿਆਂ ਨਾਲ ਲਿੰਕ ਨਹੀਂ ਤੋੜਦੇ, ਅਤੇ ਆਪਾਂ ਨੂੰ ਜੋ ਹੈ ਇਸ ਨੂੰ ਕਈ ਵਾਰ ਜੋ ਹੈ ਅੰਦਰੂਨੀ ਬੇਸਿਸ 'ਤੇ ਵੀ ਰੱਖਿਆ ਜਾਂਦਾ ਹੈ, ਤਾਂ ਆਪਾਂ ਉਸ ਪਰਸਨ ਨਾਲ ਕਿਸੇ ਸਪੈਸ਼ਲ ਪਰਸਨ ਨਾਲ ਆਪਾਂ ਆਪਣੇ ਸੰਬੰਧ ਤੋੜ ਲੈਂਦੇ ਹਾਂ, ਤਾਂ ਇਹ ਗਰੁੱਪਸ ਵਿੱਚ ਅਤੇ ਗਰਲਸ ਵਿੱਚ ਜੋ ਜ਼ਿਆਦਾ ਪਾਇਆ ਜਾਂਦਾ ਹੈ ਉੱਥੇ ਰਿਲੇਸ਼ਨਲ ਐਗਰੈਸ਼ਨ ਹੀ ਪਾਇਆ ਜਾਂਦਾ ਹੈ। ਤਾਂ ਆਪਣਾ ਸੈਕਿੰਡ ਆਪਸ਼ਨ ਜੋ ਹੈ ਇੱਥੇ ਰਾਈਟ ਹੈ, ਕਿਉਂਕਿ ਉਹਨਾਂ ਨੇ ਪ੍ਰਗਟ ਕੀਤਾ ਜੀ। ਹਾਂਜੀ, ਨੈਕਸਟ ਕੁਸ਼ਚਨ ਹੈ ਜੀ ਆਪਣੇ ਸਾਹਮਣੇ, ਇਹਨਾਂ ਵਿੱਚੋਂ ਕਿਹੜਾ ਚੋਮਸਕੀ ਦੇ ਭਾਸ਼ਾਈ ਵਿਕਾਸ ਸਿਧਾਂਤ ਨਾਲ ਸੰਬੰਧਿਤ ਨਹੀਂ ਹੈ। ਹਾਂਜੀ, ਚੋਮਸਕੀ ਜੋ ਕਿ ਲਿੰਗੁਇਸਟ ਹੋਏ ਨੇ ਜੀ, ਭਾਸ਼ਾਵਾਦੀ ਹੋਏ ਨੇ, ਤਾਂ ਇਹਨਾਂ ਨੇ ਜੋ ਸਿਧਾਂਤ ਦਿੱਤਾ ਸੀਗਾ, ਤਾਂ ਇਹਨਾਂ ਦੇ ਅਕੋਰਡਿੰਗ ਹੈ ਜੋ ਭਾਸ਼ਾ ਦੇ ਬੇਸਿਸ 'ਤੇ, ਭਾਸ਼ਾਈ ਵਿਕਾਸ ਦੇ ਆਧਾਰ 'ਤੇ ਜੋ ਇਹਨਾਂ ਸਿਧਾਂਤ ਸੀ, ਇਹਨਾਂ ਵਿੱਚੋਂ ਕੀ ਪੁੱਛਿਆ ਜਾ ਰਿਹਾ ਜੀ ਆਪਣੇ ਕੋਲ ਕਿਹੜਾ ਇਹਨਾਂ ਵਿੱਚੋਂ ਸੰਬੰਧਿਤ ਨਹੀਂ ਹੈ ਜੀ। ਹਾਂਜੀ, ਫਸਟ ਕਿਹਾ ਜਾ ਰਿਹਾ ਜੀ ਭਾਸ਼ਾਈ ਵਿਕਾਸ ਦੀ ਨਿਰਣਾਮੂਲਕ ਜੋ ਹੈ ਮਿਆਦ, ਜਿਸ ਨੂੰ ਕਿ ਕ੍ਰਿਟੀਕਲ ਪੀਰੀਅਡ ਆਫ ਲੈਂਗੁਏਜ ਡਿਵੈਲਪਮੈਂਟ ਕਿਹਾ ਜਾਂਦਾ ਜੀ, ਕ੍ਰਿਟੀਕਲ ਪੀਰੀਅਡ ਆਫ ਲੈਂਗੁਏਜ ਡਿਵੈਲਪਮੈਂਟ। ਤਾਂ ਕ੍ਰਿਟੀਕਲ ਪੀਰੀਅਡ ਆਫ ਲੈਂਗੁਏਜ ਡਿਵੈਲਪਮੈਂਟ ਦੀ ਗੱਲ ਤਾਂ ਇਹਨਾਂ ਨੇ ਕੀਤੀ ਸੀਗੀ ਜੀ, ਤਾਂ ਕ੍ਰਿਟੀਕਲ ਪੀਰੀਅਡ ਆਫ ਲੈਂਗੁਏਜ ਡਿਵੈਲਪਮੈਂਟ। ਹਾਂਜੀ, ਕ੍ਰਿਟੀਕਲ ਪੀਰੀਅਡ ਹੁੰਦਾ ਕੀ ਹੈ,
ਤਾਂ ਜੋ ਕ੍ਰਿਟੀਕਲ ਪੀਰੀਅਡ ਹੈ ਇੱਥੇ ਇਹ ਮੰਨਿਆ ਜਾਂਦਾ ਹੈ ਜੋ ਬੱਚੇ ਲਈ ਸਭ ਤੋਂ ਬੈਸਟ ਟਾਈਮ ਹੈ ਜੋ ਵੀ ਬੱਚੇ ਨੇ ਪ੍ਰੋਪਰ ਲੈਵਲ ਤੇ ਜੋ ਲੈਂਗੁਏਜ ਸਿੱਖਣੀ ਹਾਲਾਂਕਿ ਇਹਨਾਂ ਦੇ ਅਕੋਰਡਿੰਗ ਬੱਚੇ ਵਿੱਚ ਜਨਮਜਾਤ ਯੋਗਤਾ ਹੁੰਦੀ ਹੈ ਜਿਸ ਨੂੰ ਕਿ LAD ਕਿਹਾ ਜਾਂਦਾ ਹੈ ਲੈਂਗੁਏਜ ਐਕੁਇਜੀਸ਼ਨ ਡਿਵਾਈਸ ਤੇ ਜੋ ਕਿ ਆਪਣੀ ਸੈਕਿੰਡ ਆਪਸ਼ਨ ਦੇ ਵਿੱਚ ਦਿੱਤਾ ਵੀ ਹੋਇਆ ਭਾਸ਼ਾ ਗ੍ਰਹਿਣ ਦੀ ਪ੍ਰਵਿਧੀ ਲੈਂਗੁਏਜ ਐਕੁਇਜੀਸ਼ਨ ਡਿਵਾਈਸ ਜਿਸ ਨੂੰ ਕਿ ਆਪਾਂ LAD ਦੇ ਤੌਰ ਤੇ ਜਾਣਦੇ ਹਾਂ ਇਹਨਾਂ ਨੇ ਇਹੀ ਕਿਹਾ ਸੀ LAD ਬੱਚੇ ਵਿੱਚ ਇੱਕ ਜਨਮਜਾਤ ਯੋਗਤਾ ਹੁੰਦੀ ਹੈ ਜਿਸ ਦੇ ਬੇਸਿਸ ਤੇ ਬੱਚਾ ਕਿਸੇ ਵੀ ਭਾਸ਼ਾ ਨੂੰ ਜੋ ਹੈ ਈਜ਼ੀਲੀ ਢੰਗ ਨਾਲ ਕੀ ਹੈ ਸਿੱਖ ਲੈਂਦਾ ਤਾਂ LAD ਇਹ ਵੀ ਪੁਆਇੰਟ ਆਪਣਾ ਇਹਦੇ ਤੌਰ ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸੰਬੰਧਿਤ ਨਹੀਂ ਹੈ ਇਹ ਵੀ ਸੰਬੰਧਿਤ ਹੈ ਕ੍ਰਿਟੀਕਲ ਪੀਰੀਅਡ ਦੀ ਵੀ ਗੱਲ ਕੀਤੀ ਸੀ ਜੋ ਕਿ ਕ੍ਰਿਟੀਕਲ ਪੀਰੀਅਡ ਉਹ ਪੀਰੀਅਡ ਹੈ ਜੀ ਜਿਸ ਦੌਰਾਨ ਜੋ ਹੈ ਬੱਚਾ ਪ੍ਰੋਪਰ ਢੰਗ ਨਾਲ ਜੋ ਹੈ ਪ੍ਰੋਪਰ ਜੋ ਹੈ ਲੈਂਗੁਏਜ ਨੂੰ ਸਿੱਖ ਲੈਂਦਾ ਹੈ ਜੋ ਹੈ ਪ੍ਰੋਪਰ ਤੇ ਉਸਦੇ ਜੋ ਹੈ ਕਾਫੀ ਢੰਗ ਨਾਲ ਯੂਜ਼ ਵੀ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਇਹ ਮੰਨਿਆ ਜਾਂਦਾ ਜੋ ਕ੍ਰਿਟੀਕਲ ਪੀਰੀਅਡ ਦੇ ਦੌਰਾਨ ਅਗਰ ਬੱਚਾ ਪੂਰੀ ਤਰ੍ਹਾਂ ਜੋ ਹੈ ਭਾਸ਼ਾਈ ਵਿਕਾਸ ਬੱਚੇ ਦਾ ਜੋ ਹੈ ਹੋਣਾ ਚਾਹੀਦਾ ਹੈ ਉਹ ਨਾ ਹੋ ਪਾਏ ਤਾਂ ਬੱਚਾ ਜੋ ਹੈ ਇਨ ਫਿਊਚਰ ਜੋ ਹੈ ਬੱਚੇ ਨੂੰ ਪ੍ਰੋਬਲਮਸ ਆਉਂਦੀਆਂ ਨੇ ਕਾਫੀ ਸਾਰੀ ਹਰਡਲਸ ਆਉਂਦੀਆਂ ਨੇ ਤਾਂ ਜੋ ਹੈ ਬੱਚਾ ਆਪਣੀ ਲਾਈਫ ਵਿੱਚ ਪੂਰੀ ਤਰ੍ਹਾਂ ਲੈਂਗੁਏਜ ਦੇ ਉੱਪਰ ਪਕੜ ਨਹੀਂ ਬਣਾ ਪਾਉਂਦਾ ਸਪੈਸ਼ਲੀ ਗ੍ਰੈਮੈਟੀਕਲ ਸਿਸਟਮ ਦੇ ਉੱਪਰ ਤਾਂ ਇਹ ਜੋ ਹੈ ਇਹਨਾਂ ਦੋਨੋਂ ਸਿਸਟਮ ਦੀ ਤਾਂ ਗੱਲ ਕੀਤੀ ਸੀ ਜੀ ਨੈਕਸਟ ਦੇਖਦੇ ਹਾਂ ਸਰਬ ਭਾਸ਼ਾ ਵਿਆਕਰਨ ਯੂਨੀਵਰਸਲ ਜੋ ਹੈ ਗ੍ਰੈਮਰ ਇਸ ਦੀ ਵੀ ਜੋ ਹੈ ਗੱਲ ਕੀਤੀ ਗਈ ਸੀ ਜੀ ਇਹਨਾਂ ਦੁਆਰਾ ਯੂਨੀਵਰਸਲ ਗ੍ਰੈਮਰ ਦੀ ਵੀ ਗੱਲ ਕੀਤੀ ਗਈ ਸੀ ਜੋ ਹੈ ਸਾਰੇ ਲੈਂਗੁਏਜਿਸ ਜੋ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਸਰਬ ਉਹਨਾਂ ਦੇ ਵਿੱਚ ਜੋ ਵਿਆਕਰਨ ਹੈ ਸਰਬ ਭਾਸ਼ਾ ਦੇ ਬੇਸਿਸ ਤੇ ਹੈ ਉਹਨਾਂ ਦੇ ਵਿੱਚ ਕੋਮਨ ਜੋ ਹੈ ਇੱਕ ਜੋ ਰੂਲਸ ਪਾਏ ਜਾਂਦੇ ਨੇ ਤੇ ਉਹੀ ਜੋ ਹੈ ਆਪਣੇ ਕੋਲ ਜੋ ਹੈ ਕਿ ਬਾਕੀ ਆਪਾਂ ਨੂੰ ਲੈਂਗੁਏਜ ਦੇ ਬੇਸਿਸ ਤੇ ਜੋ ਸਿੱਖਣ ਦੇ ਬੇਸਿਸ ਤੇ ਜਾਂ ਉਸਦਾ ਪੈਟਰਨ ਫੋਲੋ ਕਰਨ ਦੇ ਬੇਸਿਸ ਤੇ ਆਪਣੀ ਹੈਲਪ ਕਰਦੇ ਨੇ ਜੀ ਤਾਂ ਜੋ ਇਹ ਲਾਸਟ ਆਪਸ਼ਨ ਆ ਹੁਣ ਆਪਾਂ ਆਪਣੇ ਕੋਲ ਬਚਦੀ ਹੈ ਉਸ ਨੂੰ ਦੇਖਦੇ ਹਾਂ ਜੀ ਭਾਸ਼ਾ ਸੰਬੰਧ ਅਤੇ ਅਨੁਕਰਣ ਭਾਸ਼ਾ ਸੰਬੰਧ ਅਤੇ ਅਨੁਕਰਣ ਇਮੀਟੇਸ਼ਨ ਦੀ ਕੋਈ ਵੀ ਇਸ ਟਾਈਪ ਦੀ ਗੱਲ ਨਹੀਂ ਕੀਤੀ ਗਈ ਸੀ ਇਹਨਾਂ ਦੁਆਰਾ ਤਾਂ ਇਹ ਆਪਣੇ ਲਈ ਜੋ ਹੈ ਰਾਈਟ ਆਪਸ਼ਨ ਹੈ ਜੀ ਵੀ ਇਹਨਾਂ ਨੇ ਕੁਛ ਵੀ ਇਸ ਟਾਈਪ ਦਾ ਨਹੀਂ ਕਿਹਾ ਕਿ ਬੱਚੇ ਜੋ ਹੈ ਨਕਲ ਦੇ ਰਾਹੀਂ ਜੋ ਹੈ ਇਸ ਨੂੰ ਸਿੱਖਦੇ ਨੇ ਜੀ ਤੇ ਨੋਮ ਚੋਮਸਕੀ ਦੁਆਰਾ ਜੋ ਸਿਧਾਂਤ ਦਿੱਤਾ ਗਿਆ ਸੀ 1956 ਤੋਂ 57 ਦੇ ਇਨ ਬਿਟਵੀਨ ਦਿੱਤਾ ਗਿਆ ਸੀ 1956 ਤੋਂ 57 ਦੇ ਦੌਰਾਨ ਦਿੱਤਾ ਗਿਆ ਸੀਗਾ ਜੀ ਇੱਕ ਇਹਨਾਂ ਨੇ ਜਨਰੇਟਿਵ ਗ੍ਰੈਮਰ ਦੀ ਵੀ ਗੱਲ ਕੀਤੀ ਸੀ ਜਨਰੇਟਿਵ ਗ੍ਰੈਮਰ ਕੀ ਹੈ ਜੀ ਜਿਸ ਦੇ ਬੇਸਿਸ ਤੇ ਜੋ ਹੈ ਬੱਚਾ ਆਪਣੇ ਓਲਡ ਸਟਰਕਚਰ ਜੋ ਹੈ ਬੱਚੇ ਕੋਲ ਵਾਕਾਂ ਦਾ ਜੋ ਓਲਡ ਸਟਰਕਚਰ ਹੈ ਉਹਨਾਂ ਦੇ ਬੇਸਿਸ ਤੇ ਜੋ ਆਪਣੀ ਓਲਡ ਇਨਫੋਰਮੇਸ਼ਨ ਦੇ ਬੇਸਿਸ ਤੇ ਜੋ ਨਿਊ ਜੋ ਹੈ ਬੱਚਾ ਸੈਂਟੈਂਸਿਸ ਨੂੰ ਕੰਸਟਰਕਟ ਕਰਦਾ ਹੈ ਤਾਂ ਉਹੀ ਬੱਚੇ ਦੇ ਜਨਰੇਟ ਕਰਨ ਦਾ ਮੀਨਸ ਬੱਚਾ ਓਲਡ ਨੌਲੇਜ ਦੇ ਬੇਸਿਸ ਤੇ ਬੱਚਾ ਨਿਊ ਨੌਲੇਜ ਜੋ ਹੈ ਆਪਣੀ ਜੋ ਹੈ ਨਿਊ ਸੈਂਟੈਂਸਿਸ ਨੂੰ ਜਨਰੇਟ ਕਰਦਾ ਹੈ ਤਾਂ ਉਹੀ ਜੋ ਹੈ ਆਪਣਾ ਜੋ ਪੁਆਇੰਟ ਨਿਕਲ ਕੇ ਆਉਂਦਾ ਹੈ ਜਨਰੇਟਿਵ ਗ੍ਰੈਮਰ ਦਾ ਵੀ ਨਿਕਲ ਕੇ ਆਉਂਦਾ ਇੱਥੋਂ ਵੀ ਕਾਫੀ ਕੁਐਸਚਨਸ ਆਏ ਹੋਏ ਹੈ ਜਨਰੇਟਿਵ ਗ੍ਰੈਮਰ ਤੋਂ ਹਾਂਜੀ ਨੈਕਸਟ ਕੁਐਸਚਨ ਦੇਖਦੇ ਹਾਂ ਜੀ ਤਾਂ ਪਿਆਜੇ ਅਨੁਸਾਰ ਇੱਕ ਬੱਚਾ ਗਿਆਨਮਈ ਵਿਕਾਸ ਕਰਨ ਦੀ ਕਿਹੜੀ ਅਵਸਥਾ ਤੇ ਹੁੰਦਾ ਹੈ ਜਦੋਂ ਉਹ ਕਿਸੇ ਵਸਤੂ ਦੇ ਸਥਾਈ ਹੋਣ ਬਾਰੇ ਪਛਾਣ ਕਰ ਸਕਦਾ ਹੈ ਤਾਂ ਵਸਤੂ ਦੇ ਸਥਾਈ ਹੋਣ ਬਾਰੇ ਪੁੱਛਿਆ ਜਾ ਰਿਹਾ ਜੀ ਓਬਜੈਕਟ ਪਰਮਾਨੈਂਸੀ ਬਾਰੇ ਜਿਸ ਨੂੰ ਕਿ ਆਪਾਂ ਓਬਜੈਕਟ ਪਰਮਾਨੈਂਸ ਦੇ ਤੌਰ ਤੇ ਜਾਂ ਓਬਜੈਕਟ ਪਰਮਾਨੈਂਸੀ ਦੇ ਤੌਰ ਤੇ ਵੀ ਜਾਣਦੇ ਹਾਂ ਤਾਂ ਓਬਜੈਕਟ ਪਰਮਾਨੈਂਸ ਜੋ ਹੈ ਬੱਚੇ ਵਸਤੂ ਦੇ ਸਥਾਈ ਹੋਣ ਬਾਰੇ ਆਪਣੇ ਕੋਲ ਕਿਹਾ ਜਾ ਰਿਹਾ ਜੀ ਬੱਚਾ ਜੋ ਹੈ ਵਸਤੂ ਦੇ ਸਥਾਈ ਹੋਣ ਬਾਰੇ ਪਛਾਣ ਕਰ ਲੈਂਦਾ ਤਾਂ ਇਸ ਦੇ ਬਾਰੇ ਆਪਾਂ ਕੱਲ ਵੀ ਗੱਲ ਕੀਤੀ ਸੀ ਜੋ ਆਪਾਂ ਪਹਿਲਾਂ 2011 ਵਾਲਾ ਪੇਪਰ ਡਿਸਕਸ ਕੀਤਾ ਸੀ ਤਾਂ ਇਹਦੇ ਲਈ ਜੋ ਬੱਚਾ ਹੈ ਓਬਜੈਕਟ ਪਰਮਾਨੈਂਸੀ ਜੋ ਬੱਚਾ ਜੋ ਗ੍ਰਹਿਣ ਕਰਨ ਦਾ ਜੋ ਪੀਰੀਅਡ ਹੈ ਬੱਚੇ ਦਾ ਉਹ ਉਸਦਾ ਫਸਟ ਪੀਰੀਅਡ ਹੈ ਜਿਸ ਨੂੰ ਕਿ ਸੰਵੇਦੀ ਪ੍ਰੇਰਕ ਅਵਸਥਾ ਦੇ ਤੌਰ ਤੇ ਜਾਂ ਸੈਂਸਰੀ ਮੋਟਰ ਸਟੇਜ ਦੇ ਤੌਰ ਤੇ ਜਾਣਿਆ ਜਾਂਦਾ ਹੈ ਜਿਸ ਦਾ ਟਾਈਮ ਪੀਰੀਅਡ 0 ਤੋਂ 2 ਸਾਲ ਦਾ ਹੈ ਤਾਂ ਓਬਜੈਕਟ ਪਰਮਾਨੈਂਸੀ ਬੱਚਾ ਜੋ ਹੈ ਪ੍ਰੋਪਰ ਗ੍ਰਹਿਣ ਕਰਦਾ ਹੈ ਉਹ ਬੱਚਾ ਜੋ ਹੈ ਇਹ ਜੋ ਆਪਣੀ ਆਪਸ਼ਨ ਹੈ ਇੱਥੇ ਦੌਰਾਨ ਬਟ ਆਪਣੇ ਕੋਲ ਕੀ ਪੁੱਛਿਆ ਜਾ ਰਿਹਾ ਵਸੂ ਦੇ ਸਥਾਈ ਹੋਣ ਬਾਰੇ ਜਦੋਂ ਆਪਾਂ ਦੇਖੋ ਹਮੇਸ਼ਾ ਉਸ ਚੀਜ਼ ਨੂੰ ਵਿਕਸਿਤ ਹੋਇਆ ਕਦੇ ਵੀ ਉਸ ਸਟੇਜ ਵਿੱਚ ਨਹੀਂ ਕਹਿੰਦੇ ਜਿਸ ਵਿੱਚ ਉਹ ਵਿਕਸਿਤ ਹੋ ਰਹੀ ਹੁੰਦੀ ਹੈ ਤਾਂ ਆਪਣੇ ਕੋਲ ਆਪਸ਼ਨ ਕੀ ਆਏਗੀ ਜੀ ਇੱਥੇ ਬਿਲਕੁਲ ਰਾਈਟ ਆਪਸ਼ਨ ਸੈਕਿੰਡ ਦੇ ਲਈ ਬਿਲਕੁਲ ਰਾਈਟ ਆਪਸ਼ਨ ਹੈ ਜੀ ਪ੍ਰੀ ਓਪਰੇਸ਼ਨਲ ਸਟੇਜ ਦੇ ਤੌਰ ਤੇ ਜਿਸ ਨੂੰ ਜਾਣਿਆ ਜਾਂਦਾ ਪੂਰਵ ਸੰਕ੍ਰਿਆਤਮਕ ਅਵਸਥਾ ਜਿਸ ਦਾ ਟਾਈਮ ਪੀਰੀਅਡ 2 ਤੋਂ 7 ਸਾਲ ਤੱਕ ਦਾ ਹੁੰਦਾ ਜੀ ਤਾਂ ਇਸ ਨੂੰ ਕੀ ਹੈ ਜੀ ਪ੍ਰੀ ਓਪਰੇਸ਼ਨਲ ਸਟੇਜ ਹੀ ਇਸ ਦਾ ਰਾਈਟ ਆਪਸ਼ਨ ਹੋਏਗਾ ਜਦੋਂ ਵਸਤੂ ਦੇ ਸਥਾਈ ਹੋਣ ਬਾਰੇ ਬੱਚਾ ਪਛਾਣ ਕਰ ਸਕਦਾ ਹੈ ਤਾਂ ਇਸ ਦਾ ਬਿਲਕੁਲ ਰਾਈਟ ਆਪਸ਼ਨ ਹੈ ਜੀ ਸੈਕਿੰਡ ਹਾਂਜੀ ਨੈਕਸਟ ਦੇਖਦੇ ਹਾਂ ਜੀ ਵਾਇਗੋਸਕੀ ਗਿਆਨਮਈ ਵਿਕਾਸ ਨੂੰ ਕਿਵੇਂ ਵਿਖਾਉਂਦਾ ਹੈ ਜੀ ਹਾਂਜੀ ਵਾਇਗੋਸਕੀ ਜੋ ਹੈ ਕਿਸ ਬੇਸਿਸ ਤੇ ਜੋ ਗੱਲ ਕਰਦਾ ਹੈ ਬੱਚੇ ਦਾ ਗਿਆਨਮਈ ਵਿਕਾਸ ਹੁੰਦਾ ਹੈ ਗਿਆਨਾਤਮਕ ਢੰਗ ਨਾਲ ਬੱਚੇ ਦਾ ਵਿਕਾਸ ਹੁੰਦਾ ਹੈ ਉਹ ਕਿਸ ਬੇਸਿਸ ਤੇ ਹੁੰਦਾ ਹੈ ਤਾਂ ਇਸ ਨੇ ਜੋ ਹੈ ਸਹਿਯੋਗੀ ਬੇਸਿਸ ਤੇ ਜੋ ਹੈ ਕੋਲਾਬਰੇਟਿਵ ਲਰਨਿੰਗ ਦੀ ਗੱਲ ਕੀਤੀ ਸੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ ਹੈ ਤੇ ਇਸ ਨੇ ਇੰਟਰੈਕਸ਼ਨਸ ਦੀ ਵੀ ਗੱਲ ਕੀਤੀ ਸੀ ਸੋਸ਼ਲ ਇੰਟਰੈਕਸ਼ਨਸ ਰਾਹੀਂ ਬੱਚਾ ਜੋ ਹੈ ਸਿੱਖਦਾ ਹੈ ਜੀ ਜਾਂ ਬੱਚੇ ਦਾ ਗਿਆਨਮਈ ਵਿਕਾਸ ਹੁੰਦਾ ਤਾਂ ਆਪਸ਼ਨ ਦੇਖਦੇ ਹਾਂ ਜੀ ਆਪਾਂ ਫਸਟ ਆਪਸ਼ਨ ਹੈ ਜੀ ਆਪਣੇ ਸਾਹਮਣੇ ਭਾਸ਼ਾ ਉਦੀਪਨ ਅਨੁਕ੍ਰਿਆ ਸੰਬੰਧਾਂ ਦੀ ਤਰਤੀਬਾ ਜੋ ਦੇਖੋ ਸਟਿਮੂਲਸ ਰਿਸਪੋਂਸ ਦੀ ਗੱਲ ਕੀਤੀ ਜਾ ਰਹੀ ਹੈ ਸਟਿਮੂਲਸ ਰਿਸਪੋਂਸ ਐਸੋਸੀਏਸ਼ਨ ਇਹੋ ਜਿਹੀ ਕੋਈ ਵੀ ਗੱਲ ਵਾਇਗੋਸਕੀ ਦੁਆਰਾ ਗਿਆਨਮਈ ਵਿਕਾਸ ਦੇ ਬੇਸਿਸ ਤੇ ਨਹੀਂ ਕੀਤੀ ਗਈ ਸੀ ਜੀ ਐਸ ਆਰ ਜੋ ਥਿਊਰੀ ਹੈ ਜਾਂ ਐਸ ਆਰ ਜੋ ਬੇਸਿਸ ਗੱਲ ਕਰੀਏ ਸਟਿਮੂਲਸ ਰਿਸਪੋਂਸ ਥਿਊਰੀ ਹੈ ਇਹ ਰਹਿੰਦੀ ਹੈ ਜੀ ਆਪਣੀ ਥੋਰਨਡਾਈਕ ਦੀ ਥੋਰਨਡਾਈਕ ਦੁਆਰਾ ਜੋ ਕਿ ਟ੍ਰਾਇਲ ਐਂਡ ਐਰਰ ਮੈਥਡ ਵੀ ਦਿੱਤਾ ਗਿਆ ਇਸ ਨੂੰ ਇੱਕ ਹੋਰ ਨੇਮ ਨਾਲ ਜਾਣਿਆ ਜਾਂਦਾ ਬੋਨ ਥਿਊਰੀ ਤਿੰਨੋਂ ਹੀ ਨੇਮਸ ਐਸੇ ਦੇ ਨੇ ਜੀ
ਇਹ ਆਪਸ਼ਨਸ ਆਪਣੇ ਲਈ ਰੋਂਗ ਹੋਗੀ ਜੀ। ਹਾਂਜੀ ਨੈਕਸਟ ਦੇਖਦੇ ਹਾਂ ਜੀ ਆਪਾਂ ਜੋ ਸੈਕਿੰਡ ਆਪਸ਼ਨ ਹੈ ਜੀ ਆਪਣੇ ਸਾਹਮਣੇ ਅਨੁਵੰਸ਼ਿਕ ਰੂਪ ਤੋਂ ਪੂਰਵ ਨਿਰਧਾਰਿਤ ਤੌਰ ਤੇ। ਨਹੀਂ ਜੀ ਬਿਲਕੁਲ ਇਸ ਟਾਈਪ ਦੀ ਵੀ ਇਸਨੇ ਕੋਈ ਗੱਲ ਨਹੀਂ ਕੀਤੀ ਜੋ ਅਨੁਵੰਸ਼ਿਕ ਰੂਪ ਤੋਂ ਜੋ ਹੈ ਜੈਨੈਟਿਕਲੀ ਬੇਸਿਸ ਤੇ ਇਸਨੇ ਕੋਈ ਗੱਲ ਨਹੀਂ ਕੀਤੀ, ਇਹ ਵੀ ਆਪਣੇ ਲਈ ਰੋਂਗ ਆਪਸ਼ਨ ਹੈ। ਉਹਨਾਂ ਦੇ ਵਿਕਾਸ ਕ੍ਰਮ ਪਰਿਵਰਤਨ ਦੇ ਅਧੀਨ, ਨਹੀਂ ਜੀ ਇਹੋ ਜਿਹੀ ਵੀ ਕੋਈ ਗੱਲ ਨਹੀਂ ਕੀਤੀ ਗਈ ਜੋ ਵਿਕਾਸ ਕ੍ਰਮ ਦੌਰਾਨ ਜੋ ਹੈ, ਬਿਲਕੁਲ ਰੋਂਗ ਹੈ ਜੀ। ਤਾਂ ਆਪਣੇ ਕੋਲ ਲਾਸਟ ਆਪਸ਼ਨ ਬਚਦੀ ਹੈ, ਦੇਖਦੇ ਹਾਂ ਜੀ ਕੀ ਹੈ। ਸਹਿਯੋਗੀ ਪ੍ਰਕਿਰਿਆ ਦੁਆਰਾ ਜਿੱਥੇ ਬੱਚੇ ਸਮਾਜਿਕ ਤੇ ਸੱਭਿਆਚਾਰਕ ਅਨੁਭਵਾਂ ਰਾਹੀਂ ਸਿੱਖਦੇ ਹਨ, ਤਾਂ ਬਿਲਕੁਲ ਰਾਈਟ ਆਪਸ਼ਨ ਹੈ ਜੀ ਜੋ ਕੋਲਾਬਰੇਟਿਵ ਲਰਨਿੰਗ ਦੀ ਇਸਨੇ ਜੋ ਹੈ ਗੱਲ ਕੀਤੀ ਸੀ। ਸਹਿਯੋਗੀ ਪ੍ਰਕਿਰਿਆ ਦੁਆਰਾ ਜਿੱਥੇ ਬੱਚੇ ਸਮਾਜਿਕ ਤੇ ਸੱਭਿਆਚਾਰਕ ਅਨੁਭਵਾਂ ਰਾਹੀਂ ਸਿੱਖਦੇ ਹਨ ਜੀ। ਹਾਂਜੀ ਨੈਕਸਟ ਦੇਖਦੇ ਹਾਂ ਜੀ ਆਪਾਂ, ਫਿਫਥ ਕੁਐਸਚਨ ਹੈ ਜੀ ਆਪਣੇ ਸਾਹਮਣੇ। ਬੱਚੇ ਦੇ ਅਸਲ ਵਿਕਾਸਾਤਮਕ ਪੱਧਰ ਅਤੇ ਸੰਭਾਵੀ ਵਿਕਾਸਾਤਮਕ ਪੱਧਰ ਵਿਚਕਾਰ ਅੰਤਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹ ਕੁਐਸਚਨ ਅਗੇਨ ਆਪਣਾ ਵਾਇਗੋਸਕੀ ਥਿਊਰੀ ਚੋਂ ਨਿਕਲ ਕੇ ਆ ਰਿਹਾ ਜੀ। ਆਪਾਂ ਕਿਹਦੇ ਵਿੱਚ ਦੱਸਣਾ ਹੈ? ਅਸਲ ਵਿਕਾਸਾਤਮਕ ਪੱਧਰ ਤੇ ਸੰਭਾਵੀ ਵਿਕਾਸਾਤਮਕ ਪੱਧਰ। ਅਸਲ ਵਿਕਾਸਾਤਮਕ ਪੱਧਰ ਜਿਸ ਨੂੰ ਕਿ ਆਪਾਂ ਐਕਚੁਅਲ ਡਿਵੈਲਪਮੈਂਟ ਲੈਵਲ ਦੇ ਤੌਰ ਤੇ ਜਾਣਦੇ ਹਾਂ, ਐਕਚੁਅਲ ਡਿਵੈਲਪਮੈਂਟ ਲੈਵਲ, ਐਕਚੁਅਲ ਡਿਵੈਲਪਮੈਂਟ ਲੈਵਲ ਜੋ ਇੱਕ, ਤੇ ਦੂਸਰਾ ਹੈ ਜੀ ਆਪਣੇ ਕੋਲ ਸੰਭਾਵੀ ਵਿਕਾਸਾਤਮਕ ਪੱਧਰ ਜਿਸ ਨੂੰ ਕਿ ਆਪਾਂ ਪੋਟੈਂਸ਼ੀਅਲ ਡਿਵੈਲਪਮੈਂਟ ਲੈਵਲ ਦੇ ਤੌਰ ਤੇ ਜਾਣਦੇ ਹਾਂ ਜੀ। ਪੋਟੈਂਸ਼ੀਅਲ ਡਿਵੈਲਪਮੈਂਟ ਲੈਵਲ, ਤਾਂ ਹੁਣ ਜੋ ਕਿਹਾ ਜਾ ਰਿਹਾ ਆਪਣੇ ਕੋਲ ਕੀ ਪੁੱਛਿਆ ਜਾ ਰਿਹਾ ਹੈ? ਐਕਚੁਅਲ ਡਿਵੈਲਪਮੈਂਟ ਲੈਵਲ ਜੋ ਬੱਚੇ ਦਾ ਅਸਲ ਵਿਕਾਸਾਤਮਕ ਪੱਧਰ ਹੈ ਤੇ ਸੰਭਾਵੀ ਵਿਕਾਸਾਤਮਕ ਪੱਧਰ ਪੋਟੈਂਸ਼ੀਅਲ ਡਿਵੈਲਪਮੈਂਟ, ਇਹਨਾਂ ਦੋਨਾਂ ਦੇ ਵਿਚਕਾਰ ਦੇ ਅੰਤਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਦੇਖੋ ਜੀ ਇਸਨੇ ਸਾਫ ਸਾਫ ਜੋ ਹੈ ਇਸਦੇ ਲਈ ਸਿੰਪਲ ਵਰਡਿੰਗ ਜੋ ਹੈ ਇਸਨੇ ਯੂਜ਼ ਕੀਤੀ ਸੀ, ਉਹ ਸੀ ਜੀ ਵਾਇਗੋਸਕੀ ਨੇ, ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ਬਟ ਇਹ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਹੈ, ਹਾਲਾਂਕਿ ਇਹੀ ਕੰਸੈਪਟ ਹੈ, ਬਸ ਇਸ ਬਾਰੇ ਥੋੜ੍ਹਾ ਜਿਹਾ ਡਿਸਕਸ ਕਰਦੇ ਹਾਂ। ਹਾਂਜੀ ਜੋ ਹੈ ਇਸਦੇ ਬਾਰੇ ਜੋ ਹੈ ਇਸਦੇ ਬਾਰੇ ਦੇਖੋ ਜੀ ਇਸਦੇ ਬਾਰੇ ਹੁਣ ਜੋ ਇਸਦੇ ਆਪਾਂ ਕੀ ਗੱਲ ਕਰ ਰਹੇ ਹਾਂ ਵੀ ਇਸਨੇ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ZPD ਜੋ ਕਿ ਆਪਾਂ ਹੁਣ ਡਿਸਕਸ ਕੀਤਾ ਹੈ, ZPD ਇਹਨਾਂ ਦੋਨਾਂ ਦੇ ਵਿਚਕਾਰ ਨੂੰ ਕਿਹਾ ਜਾਂਦਾ ਹੈ। ਬਟ ਕੀ ਪੁੱਛਿਆ ਜਾ ਰਿਹਾ ਆਪਣੇ ਕੋਲ ਇੱਥੇ ਵੀ ਐਕਚੁਅਲ ਡਿਵੈਲਪਮੈਂਟ ਲੈਵਲ ਜੋ ਬੱਚੇ ਦਾ ਅਸਲ ਵਿਕਾਸਾਤਮਕ ਪੱਧਰ, ਤੇ ਦੂਸਰੇ ਬੇਸਿਸ ਤੇ ਆਪਣੇ ਕੋਲ ਕੀ ਹੈ ਜੀ? ਪੋਟੈਂਸ਼ੀਅਲ ਡਿਵੈਲਪਮੈਂਟ ਲੈਵਲ। ਹੁਣ ਇਹਨਾਂ ਦੋਨਾਂ ਦੇ ਵਿਚਕਾਰ ਦੇ ਡਿਫਰੈਂਸ ਨੂੰ ਆਪਾਂ ਕੀ ਕਹਿੰਦੇ ਹਾਂ? ਤਾਂ ਆਪਾਂ ZPD ਕਹਿੰਦੇ ਹਾਂ ਜੀ, ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਸੰਭਾਵਿਤ ਵਿਕਾਸ ਦਾ ਖੇਤਰ, ਤਾਂ ਨਿਕਟਤਮ ਵਿਕਾਸ ਦਾ ਖੇਤਰ ਵੀ ਇਸ ਨੂੰ ਕਿਹਾ ਜਾਂਦਾ ਹੈ, ਜੋ ਸੰਭਾਵਨਾ ਜੀ ਰਹਿੰਦੀ ਹੈ। ਤਾਂ ਹੁਣ ਦੇਖੋ ਐਕਚੁਅਲ ਡਿਵੈਲਪਮੈਂਟ ਲੈਵਲ ਕੀ ਹੋ ਗਿਆ? ਇੱਕ ਵਿਅਕਤੀ ਦਾ ਜੋ ਐਕਚੁਅਲ ਡਿਵੈਲਪਮੈਂਟ ਹੈ, ਜੋ ਆਪਣੇ ਆਪ ਆਪਣੇ ਬੇਸਿਸ 'ਤੇ ਇੱਕ ਵਿਅਕਤੀ ਜੋ ਕਰ ਸਕਦਾ ਹੈ, ਅਸਲੀ ਵਿਕਾਸਾਤਮਕ ਪੱਧਰ ਜਿਸ ਨੂੰ ਕਹਿੰਦੇ ਹਾਂ ਜੀ, ਅਤੇ ਉਹ ਦੂਸਰੇ ਬੇਸਿਸ 'ਤੇ ਪੋਟੈਂਸ਼ੀਅਲ ਡਿਵੈਲਪਮੈਂਟ ਲੈਵਲ, ਬੱਚੇ ਦਾ ਜੋ ਪੋਟੈਂਸ਼ੀਅਲ ਹੈ ਬਟ ਕਿਸ ਦੇ ਬੇਸਿਸ 'ਤੇ? ਦੂਸਰਿਆਂ ਦੀ ਹੈਲਪ ਨਾਲ ਉਹ ਵਿਅਕਤੀ ਕੀ ਕੁਛ ਕਰ ਸਕਦਾ, ਜੋ ਉਸਦੀ ਲਿਮਿਟੇਸ਼ਨਸ ਹੈ, ਜੋ ਆਪਾਂ ਉਸਦੀ ਲਿਮਿਟ ਹੈ ਆਪਾਂ ਕਹਿ ਸਕਦੇ ਹਾਂ, ਜੋ ਉਸਦੀ ਲਿਮਿਟ ਹੈ ਉਸੋਂ ਤੱਕ ਜੋ ਕਿਸੇ ਹੋਰ ਦੀ ਹੈਲਪ ਨਾਲ, ਕਿਸੇ ਹੋਰ ਦੀ ਐਸੋਸੀਏਸ਼ਨ ਨਾਲ ਜੋ ਆ ਬੱਚਾ ਕਰ ਸਕਦਾ ਹੈ, ਉਹੀ ਪੋਟੈਂਸ਼ੀਅਲ ਡਿਵੈਲਪਮੈਂਟ ਹੁੰਦਾ। ਅਤੇ ਇਹਨਾਂ ਦੋਨਾਂ ਦੇ ਵਿਚਕਾਰ ਦੇ ਡਿਫਰੈਂਸ ਨੂੰ ਕੀ ਕਹਿੰਦੇ ਹਾਂ? ਆਪਾਂ ZPD ਕਹਿੰਦੇ ਹਾਂ। ਅਗਰ ਆਪਾਂ ਸਿੰਪਲ ਲੈਵਲ ਦੀ ਗੱਲ ਕਰੀਏ, ਇੱਕ ਬੱਚਾ ਜੋ ਕਰ ਸਕਦਾ ਹੈ ਅਤੇ ਜੋ ਕਿਸੇ ਹੋਰ ਦੀ ਮਦਦ ਨਾਲ ਕਰ ਸਕਦਾ ਹੈ, ਇਹਨਾਂ ਦੋਨਾਂ ਦੇ ਵਿਚਕਾਰ ਦਾ ਡਿਫਰੈਂਸ ਹੀ ਉਹ ਕੀ ਹੋਏਗਾ? ਆਪਣੇ ਕੋਲ ZPD ਹੋਏਗਾ। ਇਹੀ ਜੋ ਹੈ ਕੰਸੈਪਟ ਨੂੰ ਜੋ ਹੈ ਵਾਇਗੋਸਕੀ ਨੇ ਆਪਣੇ ਵੇ ਨਾਲ ਰੱਖਿਆ ਸੀ ਆਪਣੇ ਸਾਹਮਣੇ, ਵੀ ਐਕਚੁਅਲ ਡਿਵੈਲਪਮੈਂਟ ਲੈਵਲ ਅਤੇ ਪੋਟੈਂਸ਼ੀਅਲ ਡਿਵੈਲਪਮੈਂਟ ਲੈਵਲ ਦੇ ਵਿਚਕਾਰ ਦਾ ਜੋ ਡਿਫਰੈਂਸ ਹੈ ਉਸਨੂੰ ਆਪਾਂ ZPD ਕਹਿੰਦੇ ਹਾਂ ਜੀ। ਹਾਂਜੀ ਆਪਸ਼ਨਸ ਦੇਖਦੇ ਹਾਂ ਆਪਣੇ ਸਾਹਮਣੇ ਕੀ ਨੇ ਜੀ। ਹੁਣ ਤਾਂ ਬੱਚੇ ਦੇ ਅਸਲ ਵਿਕਾਸਾਤਮਕ ਪੱਧਰ ਅਤੇ ਸੰਭਾਵੀ ਵਿਕਾਸਾਤਮਕ ਪੱਧਰ ਦੇ ਵਿਚਕਾਰ ਅੰਤਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਫਸਟ ਹੈ ਜੀ ਅਨੁਕੂਲਤਮ ਵਿਕਾਸ ਖੇਤਰ, ਨਹੀਂ ਜੀ ਆਪਾਂ ਹੁਣੇ ਗੱਲ ਕੀਤੀ ਹੈ ਇਸ ਨੂੰ ਨਿਕਟਤਮ ਵਿਕਾਸ ਦਾ ਖੇਤਰ ਜਾਂ ਫਿਰ ਸੰਭਾਵਿਤ ਵਿਕਾਸ ਦਾ ਖੇਤਰ ਕਿਹਾ ਜਾਂਦਾ ਹੈ। ਸੈਕਿੰਡ ਦੇਖਦੇ ਹਾਂ ਜੀ, ਨਿਕਟ ਵਿਕਾਸ ਖੇਤਰ, ਬਿਲਕੁਲ ਰਾਈਟ ਆਪਸ਼ਨ ਹੋਏਗੀ ਜੀ ਆਪਣੇ ਲਈ। ਹਾਂਜੀ ਨੈਕਸਟ ਦੇਖਦੇ ਹਾਂ ਜੀ, ਇਸ ਨੂੰ ਹੀ ਆਪਾਂ ZPD ਕਹਾਂਗੇ ਜੀ, ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ। ਹਾਂਜੀ ਤਾਂ ਜੋ ਹੈ ਜੀ ਆਪਣੇ ਵੈਸੇ ਇਸ ਨੂੰ ਪ੍ਰੋਕਸੀਮਲ ਡਿਵੈਲਪਮੈਂਟ ਕਹਾਂਗੇ। ਹਾਂਜੀ ਨੈਕਸਟ ਹੈ ਜੀ, 6th ਕੁਐਸਚਨ ਹੈ ਜੀ ਆਪਣੇ ਸਾਹਮਣੇ। ਤਾਂ ਇੱਕ ਅਧਿਆਪਿਕਾ ਜੋ ਹੈ ਸਮੂਹਿਕ ਰੂਪ ਤੋਂ ਸਿੱਖਣ ਲਈ ਕਾਰਜ ਤਿਆਰ ਕਰਦੀ ਹੈ ਜਿਸ ਲਈ ਉਹ ਵਿਦਿਆਰਥੀਆਂ ਨੂੰ ਸਮੂਹਿਕ ਪ੍ਰੋਜੈਕਟ ਲੈਣ ਲਈ ਕਹਿੰਦੀ ਹੈ। ਇਸ ਅਭਿਆਸ ਦੇ ਪ੍ਰਭਾਵਸ਼ਾਲੀ ਹੋਣ ਲਈ ਅਧਿਆਪਕਾਂ ਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਹਾਂਜੀ ਜੋ ਹੈ ਸਮੂਹਿਕ ਰੂਪ ਤੋਂ ਜੋ ਹੈ ਸਿੱਖਣ ਲਈ ਕਾਰਜ ਤਿਆਰ ਕਰਦੀ ਹੈ, ਤਾਂ ਉਹਦੇ ਲਈ ਹੁਣ ਜੋ ਹੈ ਕਿਹੜੀ ਗੱਲਾਂ ਨੂੰ ਮੇਨ ਉਹਨਾਂ 'ਤੇ ਫੋਕਸ ਕੀਤਾ ਜਾਣਾ ਚਾਹੀਦਾ ਹੈ, ਤਾਂ ਯਕੀਨੀ ਬਣਾਉਣ ਦੀ ਲੋੜ ਹੈ। ਹਾਂਜੀ ਫਸਟ ਆਪਸ਼ਨ ਹੈ ਜੀ ਆਪਣੇ ਸਾਹਮਣੇ, ਉਸ ਵੱਲੋਂ ਬਣਾਇਆ ਗਿਆ ਸਮੂਹ ਜੋ ਹੈ ਇੱਕ ਕਿਸਮ ਦਾ,
ਨਹੀਂ ਜੀ ਇਹ ਬਿਲਕੁਲ ਵੀ ਆਪਾਂ ਨਹੀਂ ਕਹਿ ਸਕਦੇ ਇਹੋ ਯਕੀਨੀ ਬਣਾਉਣਾ ਚਾਹੀਦਾ ਇਸ ਚੀਜ਼ ਨੂੰ। ਨਹੀਂ ਜੀ ਅੱਗੇ ਦੇਖਦੇ ਹਾਂ ਜੀ, ਸਮੂਹ ਦੇ ਮੈਂਬਰਾਂ ਨੂੰ ਇੱਕੋ ਵਰਗਾ ਕਾਰਜ ਦਿੱਤਾ ਜਾਵੇ, ਇਹ ਵੀ ਨਹੀਂ ਹੈ ਜੀ ਬਿਲਕੁਲ, ਕਿਉਂਕਿ ਇੰਡੀਵਿਜੁਅਲ ਡਿਫਰੈਂਸਿਸ ਨੂੰ ਆਪਾਂ ਜੋ ਹੈ ਹਮੇਸ਼ਾ ਧਿਆਨ ਵਿੱਚ ਜੋ ਹੈ ਲੈ ਕੇ ਚੱਲਾਂਗੇ, ਇੰਡੀਵਿਜੁਅਲ ਡਿਫਰੈਂਸਿਸ ਜੋ ਕਿ ਵਿਅਕਤੀਗਤ ਤੌਰ ਤੇ ਭਿੰਨਤਾ ਹੈ ਜੀ। ਹਾਂਜੀ, ਸਮੂਹ ਦਾ ਹਰ ਮੈਂਬਰ ਇੱਕ ਦੂਜੇ ਲਈ ਜਵਾਬਦੇਹ ਹੈ, ਬਿਲਕੁਲ ਰਾਈਟ ਆਪਸ਼ਨ ਹੈ ਜੀ ਆਪਣੇ ਲਈ। ਬਾਕੀ ਲਾਸਟ ਆਪਸ਼ਨ ਦੇਖਦੇ ਹਾਂ, ਸਮੂਹ ਵਿੱਚ ਘੱਟ ਯੋਗਤਾ ਵਾਲੇ ਮੈਂਬਰ ਨਹੀਂ ਸਨ, ਤਾਂ ਬਿਲਕੁਲ ਜੋ ਹੈ ਰੋਂਗ ਆਪਸ਼ਨ ਹੈ ਜੀ, ਬਿਲਕੁਲ ਵੀ ਜੋ ਉਹਦੇ 'ਚ ਜੋ ਹੈ ਘੱਟ ਯੋਗਤਾ ਵਾਲੇ ਮੈਂਬਰ ਹੀ ਨਹੀਂ ਹਨ ਜੀ। ਤਾਂ ਜੋ ਹੈ ਆਪਣੇ ਲਈ ਬਿਲਕੁਲ ਰਾਈਟ ਆਪਸ਼ਨ ਹੈ, ਸਮੂਹ ਦਾ ਹਰ ਮੈਂਬਰ ਇੱਕ ਦੂਜੇ ਲਈ ਕੀ ਹੈ ਜੀ ਜਵਾਬ ਦੇ ਹੈ ਜੀ, ਬਿਲਕੁਲ ਇਸ ਦੇ ਲਈ ਜੋ ਹੈ ਰਾਈਟ ਆਪਸ਼ਨ ਹੋਏਗੀ ਜੀ, ਇੱਥੇ ਐਕਚੁਅਲੀ ਹਨ ਹੈ ਜੀ। ਹਾਂਜੀ ਜੋ ਹੈ ਨੈਕਸਟ ਕੁਐਸਚਨ ਦੇਖਦੇ ਹਾਂ ਜੀ ਆਪਾਂ, ਸੈਵਨਥ ਕੁਐਸਚਨ ਹੈ ਜੀ, ਵਿਵਹਾਰਵਾਦੀਆਂ ਅਨੁਸਾਰ ਜੋ ਬਿਹੇਵੀਅਰਿਸਟ ਨੇ ਵਿਵਹਾਰਵਾਦੀ ਹੋਏ ਨੇ ਜੀ, ਬਿਹੇਵੀਅਰਿਸ ਅਨੁਸਾਰ ਬੱਚੇ ਵਿੱਚ ਭਾਸ਼ਾ ਵਿਕਾਸ ਨਿਰਣਾਇਕ ਜੋ ਹੈ ਕਾਲ ਦੌਰਾਨ ਹੁੰਦਾ, ਕ੍ਰਿਟੀਕਲ ਪੀਰੀਅਡ ਦੌਰਾਨ ਹੁੰਦਾ। ਨਹੀਂ ਜੀ ਇਹੋ ਜੀ ਕੋਈ ਗੱਲ ਨਹੀਂ ਕੀਤੀ ਗਈ, ਨੇਟਿਵਿਸ ਦੁਆਰਾ ਜੋ ਇਹ ਗੱਲ ਕੀਤੀ ਗਈ ਸੀ, ਜੋ ਨੇਟਿਵਿਸ ਕੌਣ ਸੀਗੇ, ਨੋਮ ਚੋਮਸਕੀ ਸੀਗੇ ਜੀ। ਹਾਂਜੀ ਜੋ ਹੈ ਨੈਕਸਟ ਹੈ ਜੀ ਆਪਣੇ ਕੋਲ ਜੋ ਹੈ ਜਮਾਂਦਰੂ ਭਾਸ਼ਾ ਗ੍ਰਹਿਣ ਪ੍ਰਵਿਧੀ ਦਾ ਜੋ ਹੈ ਕਾਰਜ ਹੈ। ਨਹੀਂ ਜੀ ਇਹ ਵੀ ਜੋ ਹੈ ਇਸ ਟਾਈਪ ਦੀ ਕੋਈ ਇਸ ਦੇ ਦੁਆਰਾ ਜੋ ਹੈ ਕੋਈ ਗੱਲ ਨਹੀਂ ਕੀਤੀ ਗਈ ਹੈ, ਵੀ ਕੀ ਹੈ ਜੀ ਜੋ ਹੈ ਇਨਬੋਨ ਜੋ ਹੈ ਲੈਂਗੁਏਜ ਐਕੁਜੀਸ਼ਨ ਡਿਵਾਈਸ ਦੀ, ਇਸ ਟਾਈਪ ਦੀ ਕੋਈ ਗੱਲ ਨਹੀਂ ਕੀਤੀ ਗਈ ਜੀ। ਗ੍ਰਹਿਣ ਪ੍ਰਵਿਰਤੀ ਦਾ ਜੋ ਕਾਰਜ ਹੈ ਇਹ ਵੀ ਨੋਮ ਚੋਮਸਕੀ 'ਤੇ ਹੀ ਇਸ 'ਤੇ ਫੋਕਸ ਸੀਗਾ ਜੀ। ਨਕਲ ਦੁਆਰਾ ਗ੍ਰਹਿਣ ਕੀਤੀ ਜਾਂਦੀ ਹੈ, ਬਿਲਕੁਲ ਰਾਈਟ ਆਪਸ਼ਨ ਹੈ ਜੀ। ਜੋ ਬਿਹੇਵੀਅਰਸ ਨੇ ਮੰਨਦੇ ਨੇ ਜੋ ਬੱਚੇ 'ਚ ਭਾਸ਼ਾ ਹੁੰਦੀ ਹੈ ਉਹ ਨਕਲ ਦੁਆਰਾ ਇਮੀਟੇਸ਼ਨ ਦੁਆਰਾ ਜੋ ਗ੍ਰਹਿਣ ਕਰਦੇ ਨੇ ਜੀ। ਹਾਂਜੀ ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਨਿਰਮਾਣਤਾ ਦੇ ਸਿਧਾਂਤ ਅਨੁਸਾਰ ਜੋ ਕੰਸਟਰਕਟਿਵਿਜ਼ਮ ਦੇ ਬੇਸਿਸ ਤੇ ਜਾਂ ਕੰਸਟਰਕਟਿਵਿਜ਼ਮ ਦੇ ਸਿਧਾਂਤ ਅਨੁਸਾਰ ਬੱਚੇ ਜਨਮ ਤੋਂ ਹੀ ਗਿਆਨ ਨਾਲ ਲਬਰੇਸ਼ ਹੁੰਦਾ ਹੈ ਜੀ। ਨਹੀਂ ਜੀ ਜੋ ਹੈ ਜਨਮ ਤੋਂ ਹੀ ਜੋ ਹੈ ਗਿਆਨ ਨਾਲ ਲਬਰੇਸ਼, ਬਿਲਕੁਲ ਗਲਤ ਆਪਸ਼ਨ ਹੈ ਜੀ। ਬੱਚਾ ਕੋਰੀ ਸਲੇਟ ਹੁੰਦਾ, ਨਹੀਂ ਜੀ ਕੋਰੀ ਸਲੇਟ ਦੀ ਗੱਲ ਜੋਨ ਲੋਕ ਦੁਆਰਾ ਕੀਤੀ ਗਈ ਸੀ, ਇਸ ਨੂੰ ਬਲੈਂਕ ਸਲੇਟ ਕਿਹਾ ਗਿਆ ਸੀ। ਇਸ ਦਾ ਵੀ ਛੋਟਾ ਕੰਸੈਪਟ ਆਪਾਂ ਡਿਸਕਸ ਕਰ ਲੈਂਦੇ ਹਾਂ, ਜੋ ਟੈਬੂਲਾ ਰਾਸਾ ਦਾ ਕੰਸੈਪਟ ਹੈ ਜੀ, ਟੈਬੂਲਾ ਰਾਸਾ ਜੋ ਕਿ ਲੈਟਿਨ ਭਾਸ਼ਾ ਦਾ ਸ਼ਬਦ ਹੈ ਜੀ, ਤੇ ਇਸ ਦੇ ਲਈ ਜੋ ਹੈ ਇੰਗਲਿਸ਼ ਵਿੱਚ ਇਸ ਦਾ ਜੋ ਮੀਨਿੰਗ ਨਿਕਲ ਕੇ ਆਉਂਦਾ ਆਪਣੇ ਸਾਹਮਣੇ ਉਹ ਹੈ ਜੀ ਬਲੈਂਕ ਸਲੇਟ, ਕੋਰੀ ਸਲੇਟ ਕਿਹਾ ਗਿਆ। ਕਿਸ ਦੇ ਦੁਆਰਾ? ਜੋ ਜੋਨ ਲੋਕ ਦੁਆਰਾ ਬੱਚੇ ਨੂੰ ਕੋਰੀ ਸਲੇਟ ਕਿਹਾ ਗਿਆ, ਬਲੈਂਕ ਸਲੇਟ ਕਿਹਾ ਗਿਆ। ਜੋ ਬੱਚੇ ਦਾ ਮਾਇੰਡ ਹੈ ਕੋਰੀ ਸਲੇਟ ਹੁੰਦਾ, ਤਾਂ ਜੋ ਬੱਚੇ ਦੇ ਮਾਇੰਡ ਵਿੱਚ ਆਪਾਂ ਜੋ ਫਿਲ ਕਰਾਂਗੇ ਉਹੀ ਬੱਚੇ ਦੇ ਮਾਇੰਡ ਵਿੱਚ ਫਿਲ ਹੋ ਜਾਏਗਾ ਜੀ। ਉਹ ਜੋ ਆਪਾਂ ਬੱਚੇ ਦੀ ਕੋਰੀ ਸਲੇਟ ਤੇ ਲਿਖਾਂਗੇ ਉਹੀ ਬੱਚੇ ਦੇ ਮਾਇੰਡ ਵਿੱਚ ਫਿਲ ਹੋ ਜਾਏਗਾ, ਉਹੀ ਬੱਚੇ ਦੇ ਮਾਇੰਡ ਵਿੱਚ ਜੋ ਹੈ ਸੇਵ ਹੋ ਜਾਏਗੀ ਟਾਈਪ। ਹਾਂਜੀ ਨੈਕਸਟ ਦੇਖਦੇ ਹਾਂ ਜੀ, ਸੰਸਾਰ ਨਾਲ ਸੰਵਾਦ ਰਚਾਉਣ ਨਾਲ ਜੋ ਹੈ ਬੱਚਿਆਂ ਵਿੱਚ ਗਿਆਨ ਦਾ ਵਿਕਾਸ ਹੁੰਦਾ, ਬਿਲਕੁਲ ਰਾਈਟ ਆਪਸ਼ਨ ਹੈ ਜੀ। ਜੋ ਕੰਸਟਰਕਟਿਵਿਸਟ ਨੇ ਇਹ ਮੰਨਦੇ ਨੇ ਜੀ ਜੋ ਸੰਸਾਰ ਨਾਲ ਸੰਵਾਦ ਰਚਾਉਣ ਨਾਲ, ਸੰਸਾਰ ਨਾਲ ਜੋ ਹੈ ਕਿਰਿਆ ਕਰਨ ਨਾਲ ਇੱਕ ਟਾਈਪ ਨਾਲ, ਤਾਂ ਕੀ ਹੈ ਬੱਚਿਆਂ ਵਿੱਚ ਜੋ ਹੈ ਗਿਆਨ ਦਾ ਵਿਕਾਸ ਹੁੰਦਾ ਹੈ ਜੀ। ਬੱਚੇ ਅਧਿਆਪਨ ਗਤੀਵਿਧੀਆਂ ਤੋਂ ਲਾਭ ਹਾਸਲ ਨਹੀਂ ਕਰ ਸਕਦੇ, ਬਿਲਕੁਲ ਨਹੀਂ ਜੀ, ਇਸ ਦੇ ਅਕੋਰਡਿੰਗ ਬਿਲਕੁਲ ਵੀ ਰੋਂਗ ਆਪਸ਼ਨ ਹੈ ਜੀ। ਹਾਂਜੀ ਤਾਂ ਆਪਣੇ ਲਈ 8 ਦਾ ਜੋ ਬਿਲਕੁਲ ਰਾਈਟ ਆਪਸ਼ਨ ਹੈ ਉਹ ਥਰਡ ਹੀ ਹੈ ਜੀ। ਹਾਂਜੀ 9th ਕੁਐਸਚਨ ਹੈ ਜੀ ਆਪਣੇ ਸਾਹਮਣੇ, ਇਹਨਾਂ ਵਿੱਚੋਂ ਕਿਹੜੀ ਵਿਸ਼ੇਸ਼ ਸਿੱਖਣ ਸਮਰੱਥਾ ਦਾ ਜੋ ਹੈ ਉਦਾਹਰਣ ਹੈ ਜੀ? ਤਾਂ ਫਸਟ ਆਪਸ਼ਨ ਹੈ ਜੀ ਆਪਣੇ ਕੋਲ ਜੋ ਹੈ ਆਪਣੇ ਸਾਹਮਣੇ ਮਾਨਸਿਕ ਤੌਰ ਤੇ ਜੋ ਹੈ ਘੱਟ ਵਿਕਾਸ ਦੀ ਜੋ ਹੈ ਗੱਲ ਕੀਤੀ ਜਾ ਰਹੀ ਹੈ, ਮੀਨਸ ਆਪਾਂ ਇਸ ਨੂੰ ਮੈਂਟਲੀ ਜੋ ਹੈ ਮੈਂਟਲ ਰਿਟਾਰਡੇਸ਼ਨ ਦੇ ਤੌਰ ਤੇ ਜਾਣਦੇ ਹਾਂ, ਜੋ ਕਿ MR ਬੱਚੇ ਹੁੰਦੇ ਆ। MR ਬੱਚੇ ਕੋਈ ਵੀ ਸਿੱਖਣ ਸਮਰੱਥਾ ਦਾ ਉਦਾਹਰਣ ਨਹੀਂ ਹੈ ਜੀ, ਕਿਉਂਕਿ ਜੋ ਸਿੱਖਣ ਇੱਥੇ ਕਿਹੜੀ ਸਮਰੱਥਾ ਦੀ ਗੱਲ ਕੀਤੀ ਜਾਂਦੀ ਹੈ, ਜਿਹੜੀ ਕਿ ਸਿੱਖਣ ਵਿੱਚ ਆਪਣੇ ਲਈ ਕੋਈ ਅਯੋਗਤਾ ਜੋ ਹੁੰਦੀ ਹੈ ਉਸਤੇ ਜਾਂ ਸਮਰੱਥਾ ਹੈ, ਲਰਨਿੰਗ ਡਿਸੇਬਿਲਿਟੀ ਹੈ, ਉਸ ਦੀ ਉਦਾਹਰਣ ਆਪਾਂ ਦੱਸਣੀ ਹੈ। ਤਾਂ ਇਹ ਲਰਨਿੰਗ ਡਿਸੇਬਿਲਿਟੀ ਜੋ ਹੈ ਨਹੀਂ ਹੈ, ਡਿਸੇਬਿਲਿਟੀ ਜੋ ਇਸ ਦੇ ਵਿੱਚ ਡਿਸੇਬਿਲਿਟੀ 'ਚ ਇਸ ਨੂੰ ਜ਼ਰੂਰ ਇੰਕਲੂਡ ਕੀਤਾ ਜਾਂਦਾ ਹੈ, ਬਟ ਲਰਨਿੰਗ ਡਿਸੇਬਿਲਿਟੀ ਇਹ ਨਹੀਂ ਹੈ ਜੀ। ADHD, ਤਾਂ ADHD ਵੀ ਜੋ ਹੈ ਇਹ ਲਰਨਿੰਗ ਡਿਸੇਬਿਲਿਟੀ ਜੋ ਹੈ ਪ੍ਰੋਪਰ ਟਾਈਪ ਦੀ ਇਹ ਜੋ ਹੈ ਨਹੀਂ ਲਈ ਜਾਂਦੀ, ਕਿਉਂਕਿ ਅਟੈਂਸ਼ਨ ADHD ਕੀ ਹੈ? ਅਟੈਂਸ਼ਨ ਡੈਫਿਕਟ ਹਾਈਪਰ ਐਕਟੀਵਿਟੀ ਡਿਸਆਰਡਰ, ਤਾਂ ਇਹ ਜੁੜੀ ਹੈ ਜੀ ਇੱਕ ਤਾਂ ਅਟੈਂਸ਼ਨ ਨਾਲ, ਦੂਸਰਾ ਹਾਈਪਰ ਐਕਟੀਵਿਟੀ ਨਾਲ। ਤਾਂ ਬੱਚੇ ਜੋ ਹੈ ਲਗਾਤਾਰ ਅਟੈਂਸ਼ਨ ਨਹੀਂ ਪੇ ਕਰ ਪਾਉਂਦੇ, ਜਿਨ੍ਹਾਂ ਨੂੰ ਇਹੋ ਜਿਹੀ ਡਿਸੇਬਿਲਿਟੀ ਹੁੰਦੀ ਹੈ, ਅਤੇ ਦੂਸਰਾ ਹਾਈਪਰ ਐਕਟਿਵ ਹੁੰਦੇ, ਜ਼ਰੂਰਤ ਤੋਂ ਜ਼ਿਆਦਾ ਐਕਟਿਵ ਹੁੰਦੇ ਹੈ। ਇਹੋ ਜਿਹੇ ਬੱਚੇ ਕੁਐਸਚਨ ਦਾ ਆਂਸਰ ਜੋ ਆਪਾਂ ਦੇਖਦੇ ਹਾਂ ਨੋਰਮਲੀ ਕਲਾਸਿਸ ਵਿੱਚ, ਜੋ ਅਗਰ ਆਪਾਂ ਗੱਲ ਕਰੀਏ ਜੋ ਕਲਾਸ ਵਿੱਚ ਅਗਰ ਕੁਐਸਚਨ ਪੁੱਛਿਆ ਜਾ ਰਿਹਾ, ਕੁਐਸਚਨ ਪੂਰਾ ਨਹੀਂ ਪੁੱਛਿਆ ਜਾਂਦਾ, ਬਟ ਇਹ ਪਹਿਲਾਂ ਰਿਪਲਾਈ ਦੇ ਦਿੰਦੀ ਹੈ, ਤਾਂ ਬਟ ਇਹਨਾਂ ਦਾ ਆਂਸਰ ਕੀ ਹੁੰਦਾ ਉਸ ਬੇਸਿਸ ਤੇ ਜੋ ਟੀਚਰ ਐਕਚੁਅਲੀ 'ਚ ਪੁੱਛਣਾ ਚਾਹ ਰਿਹਾ ਸੀ, ਉਹਦੇ ਬੇਸਿਸ ਤੇ ਇਹਨਾਂ ਦਾ ਆਂਸਰ ਰੋਂਗ ਹੋ ਜਾਂਦਾ ਹੈ ਜਦੋਂ ਟੀਚਰ ਆਪਣਾ ਪੂਰਾ ਕੁਐਸਚਨ ਬੋਲਦਾ ਹੈ ਜੀ। ਹਾਂਜੀ ਤਾਂ ਨੈਕਸਟ ਇਹਦੇ 'ਚ ਜੋ ਹੈ ਬੀ ਡਿਸਲੈਕਸੀਆ ਹੈ, ਤਾਂ ਬਿਲਕੁਲ ਰਾਈਟ ਆਪਸ਼ਨ ਹੋਏਗੀ ਆਪਣੇ ਲਈ। ਜੋ ਡਿਸਲੈਕਸੀਆ ਹੈ ਇੱਕ ਲਰਨਿੰਗ ਡਿਸੇਬਿਲਿਟੀ ਹੈ, ਅਤੇ ਡਿਸਲੈਕਸੀਆ ਜੁੜਿਆ ਜੀ ਆਪਣਾ ਰੀਡਿੰਗ ਪ੍ਰੋਬਲਮਸ ਨਾਲ, ਰੀਡਿੰਗ ਡਿਸਆਰਡਰ ਹੈ ਜੀ ਇੱਕ ਟਾਈਪ ਦਾ ਜੋ ਹੈ। ਅਤੇ ਓਟਿਸਟਿਕ ਜੋ ਹੈ ਸਪੈਕਟ੍ਰਮ ਡਿਸਆਰਡਰ, ਇਹ ਵੀ ਬਿਲਕੁਲ ਨਹੀਂ ਹੈ ਜੀ। ਜੋ ਓਟਿਸਟਿਕ ਜੋ ਸਪੈਕਟ੍ਰਮ ਜੋ ਹੈ
ऑटिस्टिक स्पेक्ट्रम डिसऑर्डर भी इनके लिए जो है बिल्कुल भी राइट ऑप्शन नहीं है जी। तो अपने लिए जो आप ऑप्शन पहले ही प्राप्त कर चुके हैं, डिसलेक्सिया इज द बिल्कुल राइट आंसर है, जो है कि रीडिंग रीडिंग प्रॉब्लम दे अंडर आती है जी। हाँ जी, नेक्स्ट है 10th क्वेश्चन अपने सामने, सूचना परक्रमण सिद्धांत जो है इन्फॉर्मेशन प्रोसेसिंग थ्योरी अनुसार, जो इन्फॉर्मेशन प्रोसैसिंग थ्यूरी है जिंद किस चीज़ की गल की जाती है जी, इन्फॉर्मेशन किमें प्रोसैस करती है, एड्डी कि इन्फॉर्मेशन मेनली आप लें जी, अपने को फस्ट आ जाती है सेंसरी मैमरी जिसनों संवेदी याददाश्त आप कह दें जी, नैक्सट आती है शोर्ट टर्म मैमरी जिसनों कि आप वर्किंग मैमरी भी कह दें, तो इस जो अपनी लास्ट एक होर आती है जी लोंग टर्म मैमरी। शोर्ट टर्म मैमरी तो आप सॉरी सेंसरी मैमरी जिसनों कि आप बहुत छोटे टाइम लिए जो है आप याद रख पाने कोई भी अपनी मैमरी का पार्ट वो इस इनवोल्व किया जाता है। शोर्ट टर्म मैमरी जिसनों कि आप कुछ टाइम तक जो है इसनों याद रख पाने, छोटे समय की याददाश्त इसनों कहा जाता है या घट समय की याददाश्त कह दिया जाता है, तो लोंग टर्म मैमरी जिसनों की इसनों शोर्ट टर्म मैमरी प्राइमरी मैमरी के तौर पर भी जाने जाता है, तो लोंग टर्म मैमरी सेकेंडरी मैमरी इसनों सेकेंडरी मैमरी कह जाता है, क्योंकि प्राइमरी मैमरी इस करके क्योंकि हर टाइम तो इसे ही आप यूज में लैके आने जी, इसे तो ही आप सारे कार्य करते हैं जी। नैक्सट जो इस जो है हाँ जी, तो शोर्ट टर्म मैमरी जिसनों छोटे टाइम की याददाश्त कहा जाता है, घट समय की याददाश्त, तो लोंग टर्म मैमरी जिसनों लंबे समय की याददाश्त कहा जाता है, तो लंबे समय की याददाश्त तो आप रिट्राइव करके इन्फॉर्मेशन रिट्राइवल जो है इसके लिए वर्ड यूज किया स्टर्नबर्ग ने जो है इसनों रिट्राइवल इन्फॉर्मेशन का ही जो इस अपनी वर्डिंग पेश की जी, क्योंकि इसनों आप रिट्राइव करते हैं लोंग टर्म मैमरी तो जो है प्रोपर आप यूज लैके आने शोर्ट टर्म मैमरी ही यूज लैके आने जी। हाँ जी, तो ऑप्शन अपने देखते हैं जी, इन अनुसार आप दसना जी, बाहरी सूचना प्रवाह करती है तो लंबे समय की याददाश्त तो घट समय की याददाश्त तक, नहीं जी जो है लंबे समय की याददाश्त तो घट समय की याददाश्त तक बिल्कुल नहीं होएगा, क्योंकि आप उल्टा जा रहे हैं, बट एक्चुअली आप करने बाहरी सूचना प्रवाह करती है, तो बाहरी सूचना के बेसिस से आंसर देना है, तो जो है जी नैक्सट है जी संवेदी याददाश्त तो घट समय की याददाश्त तक, बिल्कुल राइट ऑप्शन है जी। आप कि वाल बढ़ रहे हैं सेंसरी मैमरी टू शोर्ट टर्म मैमरी STM शोर्ट टर्म मैमरी घट समय की याददाश्त, तो बिल्कुल राइट ऑप्शन होएगा जी अपना, जो बाहरी सूचना प्रवाह करती है वह सेंसरी मैमरी तो लोंग शोर्ट टर्म मैमरी वाले इतने वध्या जाता है जी। हाँ जी, नैक्सट देखते हैं जी आप, हाँ जी जो 11th क्वेश्चन है जी, विकासवादी जो मनोविज्ञान मानते हैं कि जो है मानव विकास होता है, विकासवादी जो है मनोविज्ञान जो डिवेलपमेंटल साइकोलॉजिस्ट ने वह की मानते हैं कि मानव विकास किस टाइप न होंगे, तो तरतीब अनुसार होंगे, तो बिल्कुल तरतीब अनुसार जो है सीक्वेंस नू फॉलो करता है जी, जो है दो टाइप्स से जो है सीक्वेंस की भी आप गल करते हैं, सिफेलोकोडल तो दूसरा जी अपने को प्रोक्सीमोडिस्टल ट्रेंड, इन्ह दोनों ट्रेंड्स की भी आप गल करते हैं, तो जिसका पहला तो अनुमान ना लाया जा सके, इतने है जी वैसे प्रोपर जो है राइट ऑप्शन आई हुई है पी एस सैट के अंडर, जिसका पहला तो अनुमान ना लगाया जा सके, तब जो है डिवेलपमेंट है प्रिडिक्टेबल है जी, इसका अनुमान लगाया जा सकता है, जो बच्चे की शुरुआती क्रियावां है उस तो आप आइडिया लगा सकते हैं बच्चा भविख में फ्यूचर में किस टाइप का रहेगा जी, तो यह भी ऑप्शन जो है अपने लिए ऑप्शन तो टोटली जो है रोंग है, प्रिडिक्टेबल नहीं है विकास जो है प्रिडिक्टेबल है, हाँ पूरी तरह प्रिडिक्ट नहीं कर सकते बट प्रिडिक्टेबल है। हाँ जी, जो है थोड़े जे व्यक्तिगत अंतर नाल इंडिविजुअल डिफरेंसिस दे बेसिस ते हुंदा है जी, बिल्कुल है जो इंडिविजुअल डिफरेंसिस दे आधार ते हुंदा है सारे में जो विकास हुंदा है, परिमाणात्मक जो है रूप तो जो इत्थे आप गल कीती है क्वांटिटेटिवली हुंदा है, बिल्कुल राइट ऑप्शन है जी क्वांटिटेटिवली हुंदा है, हालांकि इस नूं आप पूरी तरह क्वांटिटेटिव नहीं कह सकते पूरी तरह मेजरेबल नहीं कह सकते बट क्वांटिटेटिवली हुंदा है, आप जो है प्रोपर जो है हालांकि इस दे लई नहीं आप जो है डाटा प्रेजेंट कर सकते, तो जो है डिवेलपमेंट के लिए जो टर्म यूज होंगी है एक गिनात्मक भी है तो गुणात्मक भी है जी, परिमाणात्मक भी है तो गुणात्मक भी है जी, क्वांटिटेटिव भी है तो क्वालिटेटिव भी है, तो अपनी ऑप्शन बिल्कुल इतने राइट है, तो हम इस क्वेश्चन नू ग्रेस दी गई सी जी, क्योंकि इन्होंने की पूछा सीगा मानव विकास होंगे जो इस टाइम पर जो पेपर लिया गया सी इसनू ग्रेस मार्क्स दिया गया सी, क्योंकि जो है इसनू अगर नोट के बेसिस से लेंदे नैगेटिव सेंस से लेंदे फिर अपना ऑप्शन जो है बी ऑप्शन इतने राइट हो जाता, बट इस क्वेश्चन नू ग्रेस मार्क्स प्रोवाइड किया गया जी क्वेश्चन के बेसिस से, क्योंकि तीन ऑप्शन अपने को राइट निकल के आ रही है ए सी ते डी। हाँ जी, नैक्सट देखते हैं जी 12th क्वेश्चन, हेठ लिखा विचों एक नू जो है छड़ के इतने छड़ के है जी छड़ के अध्यापक समस्या सुलझाने विद्यार्थियों लिए मजेदार बना सकता है। हाँ जी देखते हैं जी ऑप्शन, रुकावट के बिना खेडन लिए खुला समा दे के हो सकता है जी, नैक्सट है जी जो है अपने को सृजनात्मक सोच लिए असीमित मौके दे के, नैक्सट है जी विद्यार्थी तो उत्कृष्टता की जो है उम्मीद रख के जो है आप किस चीज़ की उम्मीद रखते हैं भी आप परफेक्शन चाहते हैं जी,
जो है परफेक्शन की उम्मीद रख रहे हैं, जो वह किसी कार्य को अपने आप कर रहे हो इस चीज़ को छड़ के की है जी जो अध्यापक ने उस समस्या सुलझाने विद्यार्थियों लिए बिल्कुल मज़ेदार बना सकते हैं जी। हाँ जी स्टूडेंट्स, तो अपने जो है पहला भी गल हो चुकी है, जो अपने वट्सएप ब्रॉडकास्ट से जो ग्रुप चल रहे हैं, अगर कोई भी इन्होंने ग्रुप से हाल तक ऐड नहीं होया तो होना चाहता है तो अपनी नेम सिटी यूट्यूब मैनशन करके अपना नेम लिख के सिटी किस सिटी तो बिलोंग करते हो स्पेस यूट्यूब स्पेस। अगर उसी पेपर वन के स्टूडेंट हो तो पी वन फिल करोगे, अगर पेपर टू एस एस सोशल स्टडीज के स्टूडेंट हो तो तुम एस एस फिल करोगे, अगर पेपर टू मैथ साइंस के स्टूडेंट हो तो मैथ साइंस फिल करोगे, तो इस सेंड करोगे जी 9988832392 इस पर वट्सएप करोगे जी तुम। हाँ जी नैक्सट क्वेश्चन दे देखते हैं जी, इसका जो बेनीफिट है वैसे तुम्हें यह रहेगा जो तुम इन्फॉर्मेशन जो मिलती रहेगी जो भी अपने जो है चैनल पर जो वीडियोज़ अपलोड होनगियाँ इन फ्यूचर वो सारी की सारी इन जो है वीडियोज़ की डिटेल तुम इसके राही जो है तुम मिलती रहेगी। हाँ जी स्टूडेंट्स, नैक्सट क्वेश्चन चलते हैं, 13th क्वेश्चन है, साथियों के आपसी चंगे संबंधों लिए अध्यापक को चाहिए है कि वह उत्साहित करे कि संगठन के मैंबर एक दूजे नू अते अध्यापक नू सहज सुभा मिलन, बिल्कुल राइट ऑप्शन है जी। नैक्सट है जी, साथियों विच जो है चंगा वातावरण अते निखा जो है संबंध बनाई रखे, जो साथियों विच किस चीज़ की गल की जा रही है जी अपने कोल, तो साथियों विच जो है चंगा वातावरण अते जो है कार्डियल रिलेशनशिप चंगा जो है संबंध बनाई रखे तो आपसी ना समझी नू तुरंत सुलझाए, तो बिल्कुल जो है तीनों ही ऑप्शन बिल्कुल राइट ने, जो ना समझी होवे बच्चों में उसनों तुरंत सुलझाए तो बिल्कुल ये तीनों ही जो है बिल्कुल राइट ऑप्शन होंगे जी। तो अपने लिए की ऑप्शन है जी, लास्ट ऑप्शन बिल्कुल राइट होएगा उपरोक्त सारे ही, क्योंकि ये जो ऑप्शन ने सारे ही राइट ने जी। हाँ जी 14th क्वेश्चन है जी अपने सामने, विकास की प्रक्रिया में वातावरण अनुवंशिक देन दे योगदान योगदान के संबंध बारे मनोविज्ञानियों विचकार विवाद संबंधित है। देखो जो विवाद चलते हैं किस से रिगार्डिंग वातावरण अनुवंशिक देन दे रिगार्डिंग, तो किस बेसिस से उस विवाद नू किस नाम नाल जाना जाता है। देखो जो वातावरण है इसनू आपां पोषण दे नेम नाल जानते हैं या इसनू परिपोषण भी कह दिया जाता है दूसरा, क्योंकि पालन पोषण बच्चे का किस ढंग नाल हो रहा है वो कितने होएगा, जो अगर आप गल करिए बच्चे का पालन पोषण तो एनवायरमेंट में होता है क्योंकि अनुवंशिकता का काम तो की है बच्चे बर्थ देना है, बट बाकी भी जो है काम है किस बेसिस से अपने सामने होंगे, जिम्मे का बच्चे एनवायरमेंट दिता जा रहा है, अगर बच्चे का एनवायरमेंट वधिया है तो बच्चे की डिवेलपमेंट भी काफ़ी वधिया ढंग होएगी। तो इन केड़ी होंगी है जी नेचर एंड नेचर एंड जो इसके लिए इंग्लिश जो वर्ड यूज होंगे नेचर एंड नर्चर कॉन्ट्रोवर्सी, नेचर यूज होंगे जी जो अपनी हैरिडिटी लिए जो प्रकृति है वो अपनी हैरिडिटी होएगी, इतने अपने को ऑप्शन देखते हैं जी, जो नेचर है उसनों प्रकृति के तौर पर जानते हैं, तो नर्चर जिसनों की परिपोषण या पालन पोषण बच्चे का पालन पोषण किस टाइप नाल है, इन्हों दोनों के डिबेट चलती है भी कौन इंपोर्टेंट है, कोई कहता है जी कई ने अपने व्यूज दिते हैं भी नेचर इंपोर्टेंट है हैरिडिटी इंपोर्टेंट है, तो कई ने अपने व्यूज दिते हैं नर्चर इंपोर्टेंट है वातावरण इंपोर्टेंट है जी बच्चे के विकास लिए, जो है बट ये जो अपने को पूछा बट इन्हें दोनों के रिजल्ट सही निकल के आते हैं जी, जो दोनों ही अपने लिए जो है दोनों की अंतरक्रियावान ही अपने लिए इंपोर्टेंट ने, क्योंकि एक तो बिना भी जो है अपन सक्सैसफुल नहीं हो सकते, एक का विकास जो है सक्सैसफुल नहीं है, तो इतने जो अपनी बिल्कुल राइट ऑप्शन है जी अपन किधर होर देखने की जरूरत नहीं है, प्रकृति और परिपोषण नेचर एंड नर्चर कॉन्ट्रोवर्सी आप कह सकते हैं, जो विवाद चलता है नेचर इंपोर्टेंट है या नर्चर इंपोर्टेंट है। हाँ जी नैक्सट है 15th क्वेश्चन, बहुबुद्धि सिद्धांत अनुसार जानवर खरिज तात पौद्या दियां सारियां किस्मां दी वर्ग वंड अते पछाण दी योग्यता नूं कहा जांदा है। हाँ जी जो बहुबुद्धि सिद्धांत है मल्टीपल इंटैलीजेंस थ्यूरी दित्ती गई है हार्वर्ड गार्डनर द्वारा दित्ती गई है, आपां पहलां भी गल कर चुके हां ते हर बार इस थ्यूरी तों जो है क्वेश्चन बन के आंदा है जी। हाँ जी तो इत्थे अपने कोल किस चीज़ की जानवरों की गल की जा रही है, खनिज तात पौद्या दियां सारियां किस्मां ये वर्ग वंड जो है पछाण दी योग्यता नूं की कहा जांदा है, तो इसनूं जो है जुड़ी अपनी प्रकृति नाल जुड़ी है, तो इत्थे अपना आंसर भी बिल्कुल राइट होएगा जी प्रकृतिवादी बुद्धि, स्थानक बुद्धि स्पैटियल इंटैलीजेंस जो कि स्थान के बोध नाल जुड़ी है, अपन किसे स्थान का ज्ञान है उस बेसिस से जुड़ी हुई है, बट दूसरे बेसिस से जो है आप इसनूं जान सकते हैं जो है इसनूं जो यूज करते हैं जो ज़्यादा लोग यूज करते हैं ड्राइवर इंजीनियर लोग जिवें ज़्यादा यूज करते हैं जी इसनूं जो है भाषा विज्ञानक बुद्धि जो है तो यह भाषा के खेत्र जुड़ी हुई है, यह भी अपना जो है इतने बिल्कुल राइट नहीं होएगा जिस तुहाडी जो है नॉलेज लई दस रहे हैं, तो जो तार्किक नीतक बुद्धि है ये भी अपनी लॉजिस्टिक जो है भी अपने बिल्कुल जो है इसके लिए राइट नहीं होगी क्योंकि तार्किक या गणितक कामों जुड़ी हुई है जी जिसनों कि आप इंग्लिश जो है
इस तो जानते हैं जी लॉजिकल लॉजिकल या मैथमेटिकल इंटैलीजेंस, लॉजिकल मैथमेटिकल इंटैलीजेंस के तौर पर इसको जाना जाता है जी। हाँ जी, तो नैक्सट चलते हैं जी आप 16th क्वेश्चन के। एक विद्यार्थी कंप्यूटर की जमात में यह वेखता है कि उसका जमाती किवें ज़्यादा काम भी हास खेड के कर लेंदा है, यह वेख के वह विद्यार्थी भी ज़्यादा काम करने विच खुशी का अनुभव कर लग पैंदा है। कि है जी इतने हूँ सीधी जी गल है जी, इतने अपने को जो है पूछी जा रही है उदाहरण किस चीज़ की है, तो हम बच्चा कितने की कर रहा है इतने नकल कर रहा है, तो ऑप्शन देखते हैं जी आप। फर्स्ट है जी अनुकरणात्मक व्यवहार का, तो यह ऑप्शन अपने लिए बिल्कुल राइट हो सकती है, बट एक बार आप बाकी देखते हैं। पुनर्बलन का, इतने कोई रीनफोर्समेंट तो दी नहीं जा रही, तो जो है रीनफोर्समेंट तो इतने कुछ भी नहीं दी जा रही, तो इतने ऑप्शन तो अपने लिए रोंग है। रीनफोर्समेंट थ्योरी किसके द्वारा दी गई है, क्लार्क हल के द्वारा दी गई है जी। हाँ जी, नैक्सट जो है इतने रीनफोर्समेंट के शेड्यूल्स ने, जो शेड्यूल्स ऑफ रीनफोर्समेंट जो कि चार शेड्यूल्स दसे गए स्किनर द्वारा, ये थोड़ा ध्यान में रखना जी। हथियार जो काफ़ी बार शेड्यूल्स तो क्वेश्चन बन के आए हुए हैं जी, इन्हें सिर्फ चारों शेड्यूल्स तो। हाँ जी, नैक्सट है जी क्लासिकल कंडीशनिंग। क्लासिकल कंडीशनिंग तो बिल्कुल नहीं है जी, जो क्लासिकल जो है कंडीशनिंग है उसका उदाहरण तो किसी टाइप की कंडीशनिंग नहीं लगाई जा रही, तो इतने अपने को भी ऑप्शन रोंग हो गया। नैक्सट है जी घड़न का, शेपिंग का आएगा जी, इतने शेपिंग, तो शेपिंग जो है जुड़िया है जी अपना पॉइंट, ये भी अपने कंडीशनिंग पार्ट नाल जुड़िया है जो कि ओपरेंट कंडीशनिंग के जुड़िया है जी। आप किसी के व्यवहार में शेप कर रहे हैं, रीनफोर्समेंट भी आप जिस रीनफोर्समेंट का आप जिस रीनफोर्समेंट को आप चूज किया, जिस परपज लिए आप चूज किया उस जो है उस रीनफोर्समेंट का आप यूज कर रहे हैं आप व्यवहार में शेप देने लिए, तो यह ऑप्शन भी अपने लिए जो है रोंग है जी। तो अपने लिए बिल्कुल राइट ऑप्शन है जी 16 का, ए ऑप्शन बिल्कुल राइट है जी। हाँ जी, नैक्सट 17th क्वेश्चन है जी, बच्चे के ज्ञानात्मक विकास के पूर्व संक्रियात्मक प्री ओपरेशनल जो है पड़ाव में हेठ लिखिया केड़ी विशेषता सब तो चंगी ढंग बयान करती है। प्री ओपरेशनल टाइम पीरियड की है जी, 2 तो 7 साल हमने गल की है जी। आप पहला ऑप्शन है जी बच्चे का संसारक ज्ञान बारे संवेदी प्रतखन, संवेदी प्रतखन की गल आ गई, मांसपेशियां का गतिविधि तक सीमित है, जो संवेदी प्रतखन जुड़िया है जी जीन प्याजे की फर्स्ट थ्यूरी फर्स्ट स्टेज नाल, क्योंकि जो क्वेश्चन है अपना जीन प्याजे थ्यूरी है जी 17th क्वेश्चन, तो संवेदी प्रतखन सेंसरी मोटर स्टेज नाल जुड़िया जी, ये ऑप्शन अपने लिए बिल्कुल राइट नहीं है, इतने यही रोंग हो गया जी। नैक्सट है जी बच्चा अपने स्वय तक सीमित है, बिल्कुल राइट हो सकता है जी, ईगो सेंट्रिजम के बेसिस से ईगो सेंट्रिक है बच्चा इतने, किसी दूजे की दृष्टि नहीं समझ सकता, वो किसी दूसरे की दृष्टि नहीं समझ सकता, तो बिल्कुल राइट ऑप्शन हो सकती है। आप एक बार बाकी देखते हैं। हाँ जी, जो है अपने को नैक्सट ऑप्शन क्वेश्चन है, ऑप्शन है जी बच्चा आगमन तर्क नूं की है वर्तन विच वधिया हुंदा है, बच्चा आगमन आगमनात्मक जो तर्क नूं वर्तन विच की है जी वधिया है, जिसनों कि आप इंडक्टिव जो है रीजनिंग के तौर पर इंडक्टिव लॉजिक या इंडक्टिव रीजनिंग के तौर पर जानते हैं, इंडक्टिव रीजनिंग का यूज जो बच्चा करना शुरू करता है वो थर्ड स्टेज में करता है जी, तो यह भी अपने लिए जो है राइट नहीं है। वैसे जो बच्चा प्रोपर लॉजिक्स लगा पाता है वो फोर्थ स्टेज में लगा पाता है, जो जीन प्याजे की फोर्थ स्टेज है फॉर्मल ऑपरेशनल स्टेज। हाँ जी, बच्चा किसी समस्या को सुलझाने लई अते भविख की योजना बनाने लई अपनी अमूर्त सोच की वरतों करता है, तो अमूर्त सोच की जो वरतों की जाती है वह फोर्थ स्टेज के विच की जाती है। अपने को अगर आप देखिए तो फर्स्ट सैकिंड थर्ड फोर्थ प्रोपर अपने को सीक्वेंस ही बन के आया हुआ जी, तो इतने अपने को जो वैसे देखिए सैकिंड अगर आप तुक्का भी लगाना चाहिए तो सैकिंड अपने को उस बेसिस से जो है सैकिंड वैसे आयो जी कोई गल नहीं, आप जो इस टाइप ना आप कुछ भी नहीं कर सकते, अपन प्रोपर लॉजिक्स लगा के ही करना पैंता है। तो अपने को जो बिल्कुल राइट ऑप्शन है जी ईगो सेंट्रिक, सैकिंड स्टेज ही है जी प्री ओपरेशनल, तुक्का नहीं लगाना है जी कोई भी इस टाइप ना, तुम समझ के करना है जी। हाँ जी, नैक्सट देखते हैं जी आप 18th क्वेश्चन, चॉकलेट का टुकड़ा एक टुकड़ा बच्चे के हाथ विचों हेठां डिगदा है तो माँ उसको देख लेती है पर बच्चे का ध्यान अमूमन उस वल नहीं जाता, कोलबर्ग अनुसार यह बच्चे के नैतिक विकास का किहड़ा पड़ाव है। तो देखो कोलबर्ग ने 3 लैवल दिते सीगे ते 6 स्टेजिज दित्तियां होईयां ने जी, कोलबर्ग ने जो दित्तियां होईयां नैतिक विकास का सिद्धांत है, एक क्वेश्चन आप होर डिस्कस कर लेते हैं भी कोलबर्ग ने अपना सिद्धांत जो नैतिक विकास का सिद्धांत दिता सी किसते नैतिक विकास के सिद्धांत तो प्रभावित होकर दिता सी, तो उसका आंसर है जी जीन प्याजे के नैतिक विकास के सिद्धांत तो। जीन प्याजे ने ज्ञानात्मक विकास के सिद्धांत लिए भी 4 स्टेजिज दित्तियां सी, ते अपना जो नैतिक विकास का सिद्धांत सी उसके लिए भी 4 स्टेजिज ही दित्तियां सी। हाँ, बट अपने को इतने जो क्वेश्चन आया हुआ है जी वो अपना कोलबर्ग की थ्योरी तो है, तो अपने को पूछा जा रहा है जी चॉकलेट का एक टुकड़ा है बच्चे के हाथ विचों डिग हेठां डिगदा है तो माँ उसनू देख लेंदी है बट बच्चे का ध्यान अमूमन उस वल नहीं जाता। इतने आप गल करते हैं जी सैकिंड लैवल की, जो कोलबर्ग का सैकिंड लैवल है उस दे विच थर्ड स्टेज, वैसे आप अपनी जो होगी सैकिंड लैवल की फर्स्ट स्टेज है क्योंकि इसने हरेक लैवल दे विच 2 स्टेजिज दित्तियां सी,
ਆਪਾਂ ਸੈਂਕਿੰਡ ਲੈਵਲ ਦੀ ਫਸਟ ਸਟੇਜ ਦੀ ਗੱਲ ਕਰ ਰਹੇ ਹਾਂ, ਬਟ ਆਲ ਓਵਰ ਉਹ ਥਰਡ ਸਟੇਜ ਹੈ। ਤਾਂ ਉਸ ਦੇ ਵਿੱਚ ਕੀ ਹੈ ਜੀ, ਗੁੱਡ ਬੋਏ ਐਂਡ ਗੁੱਡ ਗਰਲ ਵਾਲਾ ਐਟੀਟਿਊਡ ਹੁੰਦਾ ਹੈ, ਵੀ ਮੈਨੂੰ ਸਮਾਜ ਚੰਗਾ ਕਹੇ ਜਾਂ ਮੈਨੂੰ ਜੋ ਹੈ ਮੈਨੂੰ ਇੱਕ ਚੰਗਾ ਮੁੰਡਾ ਜਾਂ ਚੰਗੀ ਕੁੜੀ ਕਹੇ ਜੀ। ਤਾਂ ਇਸ ਟਾਈਪ ਦੀ ਜੋ ਹੈ ਗੁੱਡ ਬੋਏ ਐਂਡ ਨਾਈਸ ਗਰਲ ਐਟੀਟਿਊਡ ਵਾਲੀ ਗੱਲ ਹੁੰਦੀ ਹੈ। ਉਹੀ ਪੁਆਇੰਟ ਆਪਾਂ ਨੂੰ ਇੱਥੇ ਜੋ ਦੇਖਣ ਨੂੰ ਮਿਲ ਰਿਹਾ ਜੀ, ਜੋ ਆਪਣੇ ਆਪ ਨੂੰ ਗੁੱਡ ਦੇ ਬੇਸਿਸ ਤੇ ਜੋ ਹੈ ਹੋ ਰਿਹਾ ਇਹ ਪੁਆਇੰਟ, ਉੱਥੇ ਆਪਾਂ ਨੂੰ ਆਕਰਸ਼ਿਤ ਕਰ ਰਿਹਾ, ਹਾਲਾਂਕਿ ਪਰਫੈਕਟ ਉਸ ਚੀਜ਼ ਵੱਲ ਨਹੀਂ ਜਾ ਰਿਹਾ, ਬਟ ਆਪਣਾ ਜੋ ਪੁਆਇੰਟ ਰਲੇਗਾ ਜਾ ਕੇ, ਕੋਈ ਐਸ ਵੀ ਇਗਜ਼ਾਮਪਲ ਨਹੀਂ ਕੀਤੀ ਜਾ ਰਹੀ ਵੀ ਮੈਨੂੰ ਜੋ ਹੈ ਵਧੀਆ ਕਹਿ ਰਿਹਾ, ਬਟ ਜੋ ਹੈ ਇਗਜ਼ਾਮਪਲ ਜਾ ਕੇ ਰਿਲੇਟ ਹੋਏਗੀ ਆਪਣੇ ਸੈਂਕਿੰਡ ਲੈਵਲ ਦੇ ਫਸਟ ਜੋ ਹੈ ਸੇ ਨਾਲ ਜੁੜੇਗੀ ਜੀ, ਗੁੱਡ ਬਾਏ ਐਂਡ ਨਾਈਸ ਗਰਲ ਐਟੀਟਿਊਡ ਨਾਲ। ਅਤੇ ਜੋ ਸੈਂਕਿੰਡ ਲੈਵਲ ਹੈ ਉਹ ਆਪਣਾ ਪਰੰਪਰਾਗਤ ਪੜਾ, ਕਨਵੈਨਸ਼ਨਲ ਲੈਵਲ ਦੇ ਤੌਰ 'ਤੇ ਉਸ ਨੂੰ ਜਾਣਿਆ ਜਾਂਦਾ ਜੀ, ਕਨਵੈਨਸ਼ਨਲ ਲੈਵਲ ਤਾਂ ਜੋ ਹੈ ਬਿਲਕੁਲ ਰਾਈਟ ਆਪਸ਼ਨ ਹੋਏਗੀ ਜੀ ਆਪਣੇ ਲਈ। ਹਾਂਜੀ, ਨੈਕਸਟ ਦੇਖਦੇ ਹਾਂ ਜੀ ਆਪਾਂ, ਹੇਠਲਿਆਂ ਵਿੱਚੋਂ ਕਿਹੜਾ ਵਿਵਹਾਰਵਾਦੀ ਨਹੀਂ ਹੈ? ਥੋਰਨਡਾਈਕ ਹੈਗੇ ਨੇ ਜੀ, ਫਾਦਰ ਆਫ ਅਮੈਰੀਕਨ ਬਿਹੇਵੀਅਰਿਜ਼ਮ ਕਿਹਾ ਜਾਂਦਾ ਇਹਨਾਂ ਨੂੰ, ਫਾਦਰ ਆਫ ਅਮੈਰੀਕਨ ਬਿਹੇਵੀਅਰਿਜ਼ਮ ਕੌਣ ਨੇ? ਅਮਰੀਕੀ ਜੋ ਹੈ ਅਮਰੀਕਨ ਵਿਵਹਾਰਵਾਦ ਦੇ ਪਿਤਾਮਾ, ਤਾਂ ਉਹਨੇ ਥੋਰਨਡਾਈਕ ਜੀ, ਐਡਵਰਡ ਲੀ ਥੋਰਨਡਾਈਕ ਇਹਨਾਂ ਦਾ ਫੁੱਲ ਨੇਮ ਹੈ, ਐਡਵਰਡ ਲੀ ਥੋਰਨਡਾਈਕ, ਈ ਐਲ ਥੋਰਨਡਾਈਕ ਦੇ ਨੇਮ ਨਾਲ ਜਾਣਿਆ ਜਾਂਦਾ ਜੀ ਇਹਨਾਂ ਨੂੰ। ਹਾਂਜੀ, ਨੈਕਸਟ ਜੋ ਆਪਣੇ ਸਾਹਮਣੇ ਦਿੱਤਾ ਜੀ ਟੋਲਮੈਨ, ਤਾਂ ਟੋਲਮੈਨ ਵੀ ਜੋ ਹੈ ਬਿਹੇਵੀਅਰਿਸਟ ਨੇ, ਇਹਨਾਂ ਦੀ ਜੋ ਥਿਊਰੀ ਹੈ ਸਾਇਨ ਲਰਨਿੰਗ ਥਿਊਰੀ, ਜਾਂ ਅਗਰ ਆਪਾਂ ਗੱਲ ਕਰੀਏ ਲੇਟੈਂਟ ਲਰਨਿੰਗ ਥਿਊਰੀ ਜੋ ਇਹ ਗੱਲ ਕਰਦੇ ਨੇ, ਜੋ ਲਰਨਿੰਗ ਹੁੰਦੀ ਹੈ ਸੁਪਤ ਅਵਸਥਾ ਵਿੱਚ ਹੁੰਦੀ ਹੈ, ਬਟ ਆਪਣੇ ਸਾਹਮਣੇ ਜੋ ਹੈ ਉਸਨੂੰ ਜਦੋਂ ਆਪਾਂ ਨੂੰ ਲਰਨਿੰਗ ਜੋ ਹੈ ਪੇਸ਼ ਕਰਨ ਦੀ ਜ਼ਰੂਰਤ ਪੈਂਦੀ ਹੈ, ਜਾਂ ਆਪਣੇ ਸਾਹਮਣੇ ਕੋਈ ਸਿਚੁਏਸ਼ਨ ਆਉਂਦੀ ਹੈ, ਉਸ ਟਾਈਮ 'ਤੇ ਜੋ ਆਪਾਂ ਕੋਈ ਸਿੱਖਿਆ ਗਿਆ ਵਿਵਹਾਰ ਹੁੰਦਾ ਹੈ ਉਸਨੂੰ ਆਪਾਂ ਯੂਜ਼ ਕਰ ਲੈਂਦੇ ਹਾਂ, ਬਟ ਆਪਾਂ ਨੂੰ ਜੋ ਹੈ ਪ੍ਰੋਪਰ ਆਪਾਂ ਉਸਨੂੰ ਉਸ ਟਾਈਮ 'ਤੇ ਧਿਆਨ ਦੇ ਕੇ, ਚਾਹੇ ਨਾ ਹੀ ਸਿੱਖਿਆ ਹੋਏ, ਬਟ ਆਪਣੇ ਵਿੱਚ ਔਰ ਜੋ ਲਰਨਿੰਗ ਹੁੰਦੀ ਹੈ ਉਹ ਮੌਜੂਦ ਹੁੰਦੀ ਹੈ। ਤਾਂ ਨੈਕਸਟ ਹੈ ਜੀ ਆਪਣੇ ਕੋਲ ਜੋ ਹੈ ਸਕਿਨਰ ਦੀ ਇਗਜ਼ਾਮਪਲ ਹੈ, ਸਕਿਨਰ ਤਾਂ ਬਹੁਤ ਹੀ ਫੇਮਸ ਬਿਹੇਵੀਅਰਿਸਟ ਨੇ ਜੀ, 1968 ਵਿੱਚ ਇਹਨਾਂ ਨੂੰ ਬਿਹੇਵੀਅਰਿਜ਼ਮ ਦੇ ਰਿਗਾਰਡਿੰਗ ਅਵਾਰਡ ਵੀ ਮਿਲ ਚੁੱਕਿਆ ਜੀ, ਅਤੇ ਜੋ ਹੈ 20th ਸੈਂਚੁਰੀ ਦੇ ਵੀ ਜੋ ਹੈ ਅਗਰ ਆਪਾਂ ਗੱਲ ਕਰੀਏ 20th ਸੈਂਚੁਰੀ ਦੇ ਬੈਸਟ ਸਾਈਕੋਲੋਜਿਸਟ ਮੰਨੇ ਗਏ ਨੇ ਜੀ ਸਕਿਨਰ। ਹਾਂਜੀ, ਜੋ ਹੈ ਸਿਗਮੰਡ ਫਰਾਇਡ ਤਾਂ ਆਪਣੇ ਸਾਈਕੋਲੋਜਿਸਟ ਨਹੀਂ ਗੇ ਜੀ, ਨਿਊਰੋਲੋਜਿਸਟ ਦੀ ਟਰਮ ਯੂਜ਼ ਹੁੰਦੀ ਹੈ ਜੀ, ਇਹਨਾਂ ਲਈ ਜੋ ਬੈਸਟ ਟਰਮ ਯੂਜ਼ ਹੁੰਦੀ ਹੈ ਨਿਊਰੋਲੋਜਿਸਟ, ਜਿਨ੍ਹਾਂ ਦਾ ਜੋ ਹੈ ਬ੍ਰੇਨ ਦੇ ਰਿਗਾਰਡਿੰਗ ਜੋ ਕਾਫੀ ਜ਼ਿਆਦਾ ਵਰਕ ਹੁੰਦਾ ਹੈ ਜੀ। ਤਾਂ ਇਹ ਜੋ ਸੀਗੇ ਨਿਊਰੋਲੋਜਿਸਟ ਸੀਗੇ, ਇਹਨਾਂ ਨੇ ਜੋ ਮਾਇੰਡ ਦੀ 3 ਸਟੇਟਸ ਦਿੱਤੀਆਂ ਸੀ, ਕੌਨਸ਼ੀਅਸ, ਸਬ ਕੌਨਸ਼ੀਅਸ ਅਤੇ ਅਨਕੌਨਸ਼ੀਅਸ, ਅੱਗੇ ਆਪਣੇ ਬਿਹੇਵੀਅਰ ਦੀ ਸਟੇਟਸ ਦਿੱਤੀਆਂ ਸੀ, ਈਗੋ ਅਤੇ ਸੁਪਰ ਈਗੋ, ਇਹਨਾਂ ਨੇ ਜੋ ਹੈ ਪਰਸਨੈਲਿਟੀ ਦੇ ਰਿਗਾਰਡਿੰਗ ਜੋ ਇਹਨਾਂ ਦਾ ਕਾਫੀ ਇੰਪੋਰਟੈਂਟ ਵਰਕ ਰਿਹਾ ਜੀ। ਇਹਨਾਂ ਨੇ 5 ਸਟੇਜਿਸ ਹੀ ਦਿੱਤੀਆਂ ਸੀ, ਸਾਈਕੋਸੈਕਸੁਅਲ ਸਟੇਜਿਸ ਜੋ ਹੈ ਸਾਈਕੋਸੈਕਸੁਅਲ ਸਟੇਜਿਸ ਆਫ ਡਿਵੈਲਪਮੈਂਟ, ਵਿਕਾਸ ਦੀਆਂ ਮਨੋਲਿੰਗਿਕ ਅਵਸਥਾਵਾਂ। ਤਾਂ ਇਹ ਜੋ ਇਹ ਸਿਗਮੰਡ ਫਰਾਇਡ ਆਪਣੇ ਦੇ ਲਈ ਬਿਲਕੁਲ ਰਾਈਟ ਆਪਸ਼ਨ ਹੈ, ਜੋ ਇਹ ਵਿਵਹਾਰਵਾਦੀ ਨਹੀਂ ਹਨ ਜੀ। ਹਾਂਜੀ, ਨੈਕਸਟ ਦੇਖਦੇ ਹਾਂ ਜੀ, ਸਮੱਸਿਆ ਸੁਲਝਾਉਣ ਦੀ ਵਿਧੀ ਨਾਲ ਸਿੱਖਣ ਦੀ ਕਿਹੜੀ ਪਹੁੰਚ ਲਾਭਦਾਇਕ ਹੈ? ਤਾਂ ਸਮੱਸਿਆ ਸੁਲਝਾਉਣ ਦੀ ਵਿਧੀ ਹੈ ਉਹ ਆਪਣੀ ਕੋਗਨੀਟਿਵ ਅਪਰੋਚ ਨਾਲ ਜੁੜੀ ਹੋਈ ਹੈ, ਗਿਆਨਾਤਮਕ ਵਿਧੀ, ਆਪਾਂ ਸਮੱਸਿਆ ਸੁਲਝਾਵਾਂਗੇ ਤਾਂ ਆਪਣੀ ਗਿਆਨਾਤਮਕ ਵਿਧੀ ਰਾਹੀਂ, ਕੋਗਨੀਟਿਵ ਅਪਰੋਚ ਦੇ ਰਾਹੀਂ। ਹਾਂਜੀ, ਨੈਕਸਟ ਦੇਖਦੇ ਹਾਂ ਜੀ ਆਪਾਂ, ਹਾਂਜੀ ਨਿਰਣਾਤਮਕ ਜੋ ਹੈ ਮੁਲਾਂਕਣ ਦਾ ਮੁਹਾਂਦਰਾ ਹੈ, ਜੋ ਨਿਰਣਾਤਮਕ ਜੋ ਹੈ ਮੁਲਾਂਕਣ ਦੀ ਗੱਲ ਕੀਤੀ ਜਾ ਰਹੀ ਹੈ ਆਪਣੇ ਕੋਲ, ਫੋਰਮੇਟਿਵ ਅਸੈਸਮੈਂਟ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਜੋ ਹੈ ਫੋਰਮੇਟਿਵ ਅਸੈਸਮੈਂਟ ਦਾ ਆਪਾਂ ਦੇ ਵਿੱਚ ਕੀ ਹੈ ਜੀ, ਬਿਲਕੁਲ ਜੋ ਹੈ ਆਪਾਂ ਰਾਈਟ ਆਪਸ਼ਨ ਚੂਜ਼ ਕਰਨੀ ਹੈ ਇਹਨਾਂ ਵਿੱਚੋਂ। ਤਾਂ ਇਹ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਕੀ ਹੈ ਜੀ, ਪ੍ਰਤੀ ਪੁਸ਼ਟੀ ਮੁਹੱਈਆ ਕਰਵਾਉਂਦਾ ਹੈ, ਜੋ ਹੈ ਜੋ ਦੋਨਾਂ ਨੂੰ ਕੀ ਹੈ ਜੀ, ਅਧਿਆਪਕਾਂ ਅਤੇ ਵਿਦਿਆਰਥੀਆਂ ਨੂੰ ਕੀ ਹੈ ਜੀ, ਪ੍ਰਤੀ ਪੁਸ਼ਟੀ ਮੁਹੱਈਆ ਕਰਵਾਉਂਦਾ, ਬਿਲਕੁਲ ਰਾਈਟ ਆਪਸ਼ਨ ਹੋ ਸਕਦੀ ਹੈ। ਬਟ ਆਪਾਂ ਇਹਨਾਂ 'ਚੋਂ ਦੇਖਦੇ ਹਾਂ ਜੀ ਬਾਕੀ ਆਪਸ਼ਨਸ ਇੱਕ ਵਾਰ, ਇਹ ਵੱਖਰੀਆਂ ਸਿੱਖਣ ਵਿਧੀਆਂ ਨੂੰ ਜੋ ਹੈ ਸ਼ਾਮਿਲ ਕਰਦੇ ਹੋਏ ਨਿਰਣਾ ਕਰਦਾ ਹੈ ਕਿ ਕਿਵੇਂ ਅਤੇ ਕੀ ਪੜ੍ਹਾਉਣਾ ਹੈ, ਜੋ ਸਿੱਖਣ ਵਿਧੀਆਂ ਨੂੰ ਸ਼ਾਮਿਲ ਕਰਦੇ ਹੋਏ, ਵੱਖੋ ਵੱਖਰੀਆਂ ਸਿੱਖਣ ਵਿਧੀਆਂ ਨੂੰ ਸ਼ਾਮਿਲ ਕਰਦੇ ਹੋਏ ਇਹ ਨਿਰਣਾ ਕਰਦਾ ਹੈ ਕਿ ਇਹ ਕਿਵੇਂ ਅਤੇ ਕੀ ਪੜ੍ਹਾਉਣਾ ਹੈ ਜੀ। ਹਾਂਜੀ, ਨੈਕਸਟ ਦੇਖਦੇ ਹਾਂ, ਇਹ ਬੱਚਿਆਂ ਦੀ ਸਰਗਰਮ ਸ਼ਮੂਲੀਅਤ ਅਤੇ ਸਵੈ ਸਿੱਖਣ ਦੇ ਢੰਗ ਲਈ ਮੰਚ ਪ੍ਰਦਾਨ ਕਰਦਾ ਹੈ, ਐਕਟਿਵ ਪਾਰਟੀਸਪੇਸ਼ਨ ਵੱਲ ਜੋ ਹੈ ਇਹਨਾਂ ਨੂੰ ਪ੍ਰੇਰਿਤ ਕਰਦਾ ਹੈ, ਅਤੇ ਦੂਸਰਾ ਸਵੈ ਸਿੱਖਣ ਦੇ ਲਈ ਸੈਲਫ ਲਰਨਿੰਗ ਦੇ ਟੈਂਚ ਲਈ ਜੋ ਹੈ ਢੰਗ ਲਈ ਮੰਚ ਪ੍ਰਦਾਨ ਕਰਦਾ। ਤਾਂ ਫਸਟ ਆਪਸ਼ਨ ਆਪਾਂ ਥੋੜ੍ਹੀ ਜ਼ਿਆਦਾ ਇਸ ਵੱਲ ਲੈ ਕੇ ਜਾ ਰਹੀ ਹੈ, ਬਟ ਇੱਕ ਵਾਰ ਆਪਾਂ ਲਾਸਟ ਵੀ ਦੇਖਦੇ ਹਾਂ, ਇਹ ਵਿਦਿਆਰਥੀਆਂ ਦੇ ਕਾਰਜ ਦਾ ਮੁਲਾਂਕਣ ਕਰਨ ਲਈ ਸਭ ਤੋਂ ਪਰੰਪਰਿਕ ਢੰਗ ਹੈ, ਬਿਲਕੁਲ ਰਾਈਟ ਆਪਸ਼ਨ ਹੈ ਜੀ ਆਪਣੇ ਲਈ, ਜੋ ਆਪਾਂ ਬੈਸਟ ਆਪਸ਼ਨ ਚੂਜ਼ ਕਰਨੀ ਹੁੰਦੀ ਹੈ ਆਪਾਂ, ਹਾਲਾਂਕਿ ਫਸਟ ਆਪਸ਼ਨ ਵੀ ਆਪਣਾ ਬਿਲਕੁਲ ਜੋ ਹੈ ਇਸ ਲਈ ਪਰਫੈਕਟ ਲਾ ਸਕਦੇ ਹਾਂ, ਬਾਕੀ ਉਹਨੂੰ ਵੀ ਆਪਾਂ ਕਾਫੀ ਹੱਦ ਤੱਕ ਇਹਦੇ ਵਿੱਚ ਇਨਵੋਲਵ ਕਰ ਸਕਦੇ ਹਾਂ, ਬਟ ਆਪਣੇ ਲਈ ਜੋ ਬਿਲਕੁਲ ਰਾਈਟ ਆਪਸ਼ਨ ਹੈ, ਜੋ ਇਹ ਵਿਦਿਆਰਥੀਆਂ ਦੇ ਕਾਰਜ ਦਾ ਮੁਲਾਂਕਣ ਕਰਨ ਲਈ ਸਭ ਤੋਂ ਪਰੰਪਰਿਕ ਢੰਗ ਹੈ। ਹਾਲਾਂਕਿ ਐਕਟਿਵ ਪਾਰਟੀਸਪੇਸ਼ਨ ਨੂੰ ਵੀ ਆਪਾਂ ਲੈ ਸਕਦੇ ਹਾਂ, ਜੋ ਪ੍ਰੋਜੈਕਟਸ ਵਗੈਰਾ ਜੋ ਮਾਡਲਸ ਇਹਨਾਂ ਨੂੰ ਦਿੱਤੇ ਜਾਂਦੇ ਨੇ, ਤਾਂ ਉਹ ਵੀ ਇਸੇ ਦਾ ਹੀ ਜੋ ਹੈ ਐਕਟਿਵ ਪਾਰਟੀਸਪੇਸ਼ਨ ਵੱਲ ਪ੍ਰੇਰਿਤ ਕਰਦੇ ਨੇ ਜੀ। ਹਾਂਜੀ, ਉਹ ਮਨੋਵਿਗਿਆਨੀ ਜਿਸ ਨੇ ਵਿਅਕਤੀਗਤ ਭਿੰਨਤਾ ਦਾ ਅਧਿਐਨ ਕੀਤਾ, ਤਾਂ ਉਹ ਫਰਾਂਸਿਸ ਗਾਲਟਨ ਨੇ ਜੀ, ਆਪਾਂ ਨੂੰ ਹੋਰ ਕਿੱਧਰ ਵੀ ਦੇਖਣ ਦੀ ਜ਼ਰੂਰਤ ਨਹੀਂ ਹੈ।
फ्रांसिस गाल्टन जिन्हां ने इंडिविजुअल डिफरेंसिस दे बारे स्टडी की थी जी। ते फ्रांसिस गाल्टन ही फर्स्ट परसन सीगे जिन्हां ने किया जी इंटेलीजेंस वर्ड सब तो पहला यूज किया सी। फ्रांसिस गाल्टन परसन सी जिन्हां ने सब तो पहला इंटेलीजेंस वर्ड बुद्धि शब्द का प्रयोग किया सीगा जी। हाँ जी स्टूडेंट्स, एक तुहाडे लई इनफॉर्मेशन है भी जो साडे अपने जो है प्लस कोर्सिज चलते हैं सावल क्लासिज के जो कि पेड कोर्सिज के तौर पर जिन्होंने जाने जाता है उसनों असी प्लस कोर्सिज का नेम दिता होया है। तो अगर तुम जो पेपर वन के ईटीटी के स्टूडेंट हो, पेपर टू एस एस टी के स्टूडेंट हो, पेपर टू मैथ साइंस के स्टूडेंट हो, तो तुम जो है प्लस कोर्सिज या जो जिसनों आप पेड कोर्सिज कह सकते हैं इसनों ज्वाइन कर सकते हो। तो तुम घर बैठे जो है कोचिंग का जो है बेनीफिट उठा सकते हो। सेम उस टाइप नाल इतने भी कोचिंग दी जाती है वाया ऑनलाइन क्लासिज। हाँ जी, तो इसे उ पैटर्न उ सारा सिस्टम फॉलो करते कोचिंग दी जाती है जो कि तुम जो है क्लास के बेसिस से दी जाती है। तो सारी फैसिलिटी तुम्हें उस टाइप से ही प्रोवाइड की जाती है जी। तो नीचे वाले जो नंबर दिता हुआ है 9988323392 साहिल सर का नंबर है, तुम इस कॉन्टैक्ट कर सकते हो जी। हाँ जी, नैक्सट क्वेश्चन देखते हैं जी। मुख अते गौण याददाश्त की संकल्पना दी, प्राइमरी एंड सेकेंडरी मैमरी, इसकी जो संकल्पना दी है। हाँ जी, ऑप्शन देखते हैं जी आप, वाह अते नोर जो है नरोमा ने, वाह अते जो है नरोमा ने जो है इस दी है। नहीं जी, इसकी कोई ऐसा टाइप नहीं दिता गया। नैक्सट है जी स्टानबर्ग ने, नहीं स्टानबर्ग रिट्राइवल मैमरी की गल जरूर की सी। एटकिंसन अते शिफ्रिन ने, नहीं जी ये भी नहीं होएगा। तो जो वाइगोस्की है ये अपना बिल्कुल राइट ऑप्शन है जी। वाइगोस्की के लिए राइट ऑप्शन ने जो इन्होंने प्राइमरी एंड सेकेंडरी मैमरी की गल की सी। जो प्राइमरी मैमरी इन्होंने किस बेसिस से गल की है जी, तो इन्होंने यहोजी विशेषतावान की गल की है जो कि यूनीकनैस ऑफ ह्यूमन, जो जिंद बेसिस से जो है एक टाइप ना आप कह सकते हैं जो मनुख ह्यूमन ने जो जो उन्होंने यूनीकनैस पाई जाती है वह प्राइमरी मैमरी के अंडर है जी। तो जो सेकेंडरी मैमरी है उसके बेसिस से जो इन्होंने उत्थे जो गल की है जो है जो मैच्योरिटी आती है किस बेसिस से अपनी डिवेलपमेंट ऑफ माइंड, अपनी जो है परिपक्ता आना कि अपनी माइंड के जो अपनी इनकलूड होंगे जी वो अपना सेकेंडरी मैमरी के गौण याददाश्त उसनों इनवोल्व करते हैं। तो मुख के यूनीकनैस ऑफ ह्यूमन जो है मनुखता जो है मनुख अनोखापन जो है उन्होंने पाया जाता है, वक्रापन जो पाया जाता है वह सारे के सारा जो है वो अपनी प्राइमरी मैमरी के बेसिस से है जी। हाँ जी, नैक्सट देखते हैं जी। तो जो अपने को है तो वाइगोस्की बिल्कुल राइट ऑप्शन से, बच्चा उपज है जी। तो किसकी उपज है, तो ऑप्शन ने जी अपने सामने वातावरण की, पोषण की, एनवायरमेंट की है, पोषण की है। नैक्सट है जी अपने सामने प्रकृति अते पोषण के संवाद की, पोषण जिसनों की आप हैरिडिटी के तौर पर जानते हैं जी। तो बिल्कुल राइट ऑप्शन होएगा जो है प्रकृति अते जो है प्रकृति अते जो है पोषण के संवाद के तौर पर, सॉरी पोषण जिसनों की आप एनवायरमेंट के तौर पर जानते हैं, जो इतने अपने को जो है ऑप्शन जो दिता गया है इतने जो है नर्चर जिसनों की आप पोषण। हाँ जी, तो पालन पोषण प्रकृति, सॉरी पोषण हैरिडिटी के बेसिस से इतने जो है अपने लिए जो वर्ड यूज किया जा रहा है प्रोपर वैसे पोषण के बेसिस से। तो हैरिडिटी एंड एनवायरमेंट के संवाद की जो है हैरिडिटी एंड एनवायरमेंट दोनों के विचकार की जो इंट्रैक्शन होंगे उन्होंने विचकार के लिए जो है इतने जो यूज होंगे जी। तो वैसे प्रकृति वर्ड इतने यूज होंगे, इतने जो थोड़ी जी जो है अपन पोषण जो आप यूज करते हाँ एनवायरमेंट के बेसिस से ही वैसे आप यूज करते हैं, प्रकृति यूज होंगे हैरिडिटी के लिए क्योंकि प्रकृति और पोषण की गल की जाती है। तो प्रकृति हैरिडिटी लिए है, पोषण आप एनवायरमेंट लिए यूज करते हैं जी। बट इतने जो आप दिता गया इंग्लिश में तो इतने बिल्कुल आप राइट ऑप्शन दी गई सी जी, नर्चर दिता हुआ आप इंग्लिश नर्चर, बट जो है पंजाबी पोषण है। तो आप जो आप ध्यान रखा प्रकृति हैरिडिटी है, पोषण एनवायरमेंट के तौर पर जाने जाता है जिसनों आप नर्चर कह सकते हैं जी, नेचर अपनी प्रकृति है। तो अपने लिए जो है बिल्कुल जो है राइट ऑप्शन है प्रकृति अते पोषण के संवाद की। हाँ जी, वंश एक्चुअली कन्फ्यूज करने लिए पाया गया जी, वातावरण से पोषण दोनों का एक्चुअली मीनिंग सेम ही निकलेगा। हाँ जी, तो जो है जी वंश विज्ञान की तो अपना बिल्कुल राइट ऑप्शन पहला ही हो चुका है, जो सी ऑप्शन है बिल्कुल इतने राइट ऑप्शन है जी। जीवात्मवाद तो की भाव है अपना पहला भी डिस्कस हो चुका है जी, जो पहला अपनी थ्योरी डिस्कस हुई है। एनिमिज्म, एनिमिज्म जुड़िया जी जो है बच्चा लिविंग ते नॉन लिविंग थिंग्स विच डिफरेंस नहीं कर पाता, बच्चा लिविंग ते नॉन लिविंग थिंग्स विच जो है बच्चा डिफरेंस नहीं कर पाता, तो उही जो है पॉइंट जो है बच्चा जीवात्मवाद विच है, या आप कह सकते हैं बच्चा नॉन लिविंग थिंग्स विच जान दा होना समझदा है
ਉਹਨਾਂ ਵਿੱਚ ਵੀ ਜਾਨ ਹੈ। ਤਾਂ ਇਹਦੇ ਲਈ ਜੋ ਬਿਲਕੁਲ ਰਾਈਟ ਆਪਸ਼ਨ ਹੈ, ਸੀ ਆਪਸ਼ਨ ਹੈ ਜੀ, ਬੇਜਾਨ ਵਸਤੂਆਂ ਵਿੱਚ ਆਤਮਾ ਦੀ ਹੋਂਦ ਮੰਨਣ ਵਾਲਾ। ਹਾਂਜੀ, ਨੈਕਸਟ ਦੇਖਦੇ ਹਾਂ ਜੀ ਆਪਾਂ, ਰਾਸ਼ਟਰੀ ਸਿੱਖਿਆ ਨੀਤੀ 1986 ਵਿੱਚ ਸ਼ਾਮਿਲ ਹੈ, ਤਾਂ ਅਸਮਰੱਥਾ ਲਈ ਸਿੱਖਿਆ ਦੇ ਸਮਾਨ ਅਵਸਰ ਨਿਸ਼ਚਿਤ ਕਰਨਾ ਬਿਲਕੁਲ ਸ਼ਾਮਿਲ ਹੈ ਜੀ। ਜੋ ਅਸਮਰੱਥ ਵਿਅਕਤੀ ਨੇ ਉਹਨਾਂ ਲਈ ਸਿੱਖਿਆ ਦੇ ਸਮਾਨ ਅਵਸਰਾਂ ਦੇ ਜੋ ਹੈ ਫਿਕਸ ਕੀਤੇ ਗਏ ਨੇ ਜੀ, ਉਹਨਾਂ ਨੂੰ ਵੀ ਸਮਾਨ ਅਵਸਰ ਦਿੱਤੇ ਜਾਣ ਸਿੱਖਿਆ ਦੇ ਮਾਮਲੇ 'ਚ। ਹਾਂਜੀ, ਨੈਕਸਟ ਹੈ ਜੀ, ਪੁਨਰ ਸਥਾਪਨ ਦੇ ਪੇਸ਼ੇਵਰ ਦੀ ਸਿਖਲਾਈ ਉੱਤੇ ਨਿਗਾਹ ਰੱਖਣਾ, ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਗਈ ਸੀ 1986 ਵਾਲੀ 'ਚ, NPE 1986 ਵਿੱਚ ਜੋ ਆਈ ਸੀ। ਇਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਜੀ 1968 ਵਿੱਚ, ਅਗਰ ਆਪਾਂ ਇਸਦਾ ਉਲਟਾ ਕਰ ਦਈਏ, 86 ਵਾਲੇ ਦਾ ਇਸਦਾ 68 ਕਰ ਦਈਏ, ਤਾਂ 1968 ਵਿੱਚ ਪਹਿਲੀ ਵਾਰ ਆਈ ਸੀ ਜੀ, ਇੱਕ ਵਾਰ ਫਿਰ ਤੋਂ ਰਿਵਾਈਜ਼ ਹੋਈ ਸੀ ਜੋ ਕਿ 1992 ਵਿੱਚ, ਅਤੇ ਇਸ ਨੂੰ ਜਨਾਰਦਨ ਰੈਡੀ ਰਿਪੋਰਟ ਦੇ ਤੌਰ 'ਤੇ ਜਾਣਿਆ ਜਾਂਦਾ। ਅਤੇ NPE 1986 ਸਭ ਤੋਂ ਜ਼ਿਆਦਾ ਫੇਮਸ ਹੈ ਜੀ, ਵੈਸੇ ਜੋ ਪਾਸੇ ਦੇਖੀਏ ਆਪਾਂ, ਰਾਸ਼ਟਰੀ ਸਿੱਖਿਆ ਨੀਤੀ 1986। ਹਾਂਜੀ, ਤਾਂ ਇੱਥੇ ਥਰਡ ਆਪਸ਼ਨ ਹੈ ਜੀ ਆਪਣੇ ਕੋਲ, ਗਰੀਬ ਬੱਚਿਆਂ ਨੂੰ ਮੁਫਤ ਕੱਪੜੇ ਅਤੇ ਖਾਣ ਨੂੰ ਮੁਹੱਈਆ, ਖਾਣਾ ਮੁਹੱਈਆ ਕਰਾਉਣਾ, ਤਾਂ ਇਹੋ ਜਿਹੀ ਵੀ ਕੋਈ ਇੱਥੇ ਜੋ ਹੈ ਗੱਲ ਨਹੀਂ ਕੀਤੀ ਗਈ ਸੀ। ਅਸਮਰੱਥ ਵਿਅਕਤੀਆਂ ਨੂੰ ਜੋ ਹੈ ਮੁਫਤ ਪੁਸਤਕ ਜੋ ਹੈ ਪੁਸਤਕਾਂ ਮੁਹੱਈਆ ਕਰਾਉਣਾ, ਨਹੀਂ ਜੀ ਇਹੋ ਜਿਹੀ ਵੀ ਕੋਈ ਗੱਲ ਨਹੀਂ ਕੀਤੀ ਗਈ ਸੀ ਮੁਫਤ ਪੁਸਤਕਾਂ ਦੀ। ਹਾਲਾਂਕਿ ਜੋ ਗੱਲ ਬਾਅਦ ਵਿੱਚ ਕੀਤੀ ਗਈ ਹੈ SSA ਸਰਵ ਸਿੱਖਿਆ ਅਭਿਆਨ ਦੇ ਵਿੱਚ, ਜਿਸ ਦਾ ਖਰਚਾ ਕਿ 150 ਰੁਪਏ ਤੋਂ ਵੱਧ ਨਾ ਹੋਵੇ, ਗੌਰਮੈਂਟ ਨੇ ਇਹ ਵੀ ਕਿਹਾ ਸੀ। ਤਾਂ ਇੱਥੇ ਜੋ ਹੈ ਮੇਨਲੀ ਜੋ ਹੈ, ਹਾਂਜੀ, ਤਾਂ 150 ਰੁਪਏ ਤੋਂ ਵੱਧ ਜੋ ਖਰਚਾ ਨਾ ਹੋਵੇ, ਇੱਥੇ ਜੋ ਇਹ ਫੈਸਿਲਿਟੀ ਰੱਖੀ ਗਈ ਸੀ ਸਰਵ ਸਿੱਖਿਆ ਅਭਿਆਨ ਦੇ ਅੰਤਰਗਤ। ਅਤੇ ਲੜਕੀਆਂ ਲਈ ਅਤੇ ਜੋ SC ST ਵਾਲਿਆਂ ਲਈ ਵੀ ਨਾਲ ਹੀ ਇਹ ਫ੍ਰੀ ਰੱਖੀਆਂ ਗਈਆਂ ਸੀ ਜੀ ਬੁੱਕਸ, ਬਾਕੀਆਂ ਲਈ ਇਹ ਜੋ ਹੈ ਫ੍ਰੀ ਨਹੀਂ ਸੀ। ਬਟ ਗਰਲਸ ਚਾਹੇ ਕਿਸੇ ਵੀ ਜੋ ਹੈ ਕੈਟੇਗਰੀ ਦੀਆਂ ਹੋਣ, ਉਹਨਾਂ ਲਈ ਇਹ ਬੁੱਕਸ ਦਾ ਜੋ ਅਰੇਂਜਮੈਂਟ ਗੌਰਮੈਂਟ ਨੇ ਹੀ ਕਰਾ ਕੇ ਦੇਣਾ ਸੀ ਸਰਵ ਸਿੱਖਿਆ ਅਭਿਆਨ ਦੇ ਅੰਤਰਗਤ। ਹਾਂਜੀ, ਨੈਕਸਟ ਦੇਖਦੇ ਹਾਂ 27th ਕੁਐਸਚਨ, ਸਿੱਖਿਆ ਦੀ ਅਸਮਰੱਥਾ ਅਤੇ ਜੋ ਹੈ ਮਾਨਸਿਕ ਰੂਪ ਤੋਂ ਮੰਦ ਬੱਚਿਆਂ ਵਿੱਚ ਪੱਖਪਾਤੀ ਤੱਤ ਹੈ। ਤਾਂ ਜੋ ਸਿੱਖਿਆ ਦੀ ਅਸਮਰੱਥਾ ਜੋ ਹੈ, ਸਿੱਖਣ ਦੀ ਅਸਮਰੱਥਾ ਆਪਾਂ ਕਹਿ ਸਕਦੇ ਹਾਂ, ਤਾਂ ਜੋ ਲਰਨਿੰਗ ਡਿਸੇਬਿਲਿਟੀ ਅਤੇ ਮਾਨਸਿਕ ਰੂਪ ਤੋਂ ਮੰਦ ਬੱਚੇ ਜੋ ਕਿ ਮੈਂਟਲੀ ਰਿਟਾਰਟਿਡ ਬੱਚੇ ਹੁੰਦੇ ਨੇ ਜੀ, ਤਾਂ ਉਹਨਾਂ ਦੇ ਵਿੱਚ ਜੋ ਹੈ ਆਪਾਂ ਨੂੰ ਪੁੱਛਿਆ ਜਾ ਰਿਹਾ ਹੈ ਜੋ ਹੈ ਡਿਸਕ੍ਰਿਮੀਨੇਟਿੰਗ ਫੈਕਟਰ, ਜਿੱਥੋਂ ਡਿਫਰੈਂਟ ਹੋ ਜਾਂਦੇ ਨੇ, ਉਹਨਾਂ 'ਚ ਅੰਤਰ ਪਾਇਆ ਜਾਂਦਾ, ਤਾਂ ਉਹ ਹੈ ਜੀ ਆਪਣੇ ਕੋਲ IQ, ਜੋ ਦੇਖੋ ਬੁੱਧੀ ਲੱਭਦੀ ਹੈ, IQ ਹੈ, ਇਹੀ ਹੈ ਜੋ ਦੋਨਾਂ ਨੂੰ ਅਲੱਗ ਕਰ ਦਿੰਦਾ ਹੈ। ਹਾਂਜੀ, ਜੋ ਮਾਨਸਿਕ ਰੂਪ ਤੋਂ ਜੋ ਹੈ ਬੱਚੇ ਇੱਥੇ ਮੰਨੇ ਜਾਂਦੇ ਨੇ ਮੈਂਟਲੀ ਰਿਟਾਰਡਿੰਗ ਮੰਨੇ ਜਾਂਦੇ ਨੇ, ਜਿਹਨਾਂ ਦਾ IQ 70 ਤੋਂ ਨੀਚੇ ਹੁੰਦਾ, ਜਿਹਨਾਂ ਦਾ IQ 70 ਤੋਂ ਘੱਟ ਹੁੰਦਾ ਜੀ, ਉਹ ਵਾਲੇ ਜੋ ਹੁੰਦੇ ਆ, ਜੋ ਵੀ 70 ਤੋਂ ਘੱਟ ਵਾਲੇ IQ ਹੁੰਦੇ ਆ, ਉਹਨਾਂ ਨੂੰ ਮੈਂਟਲੀ ਰਿਟਾਰਡਿਡ ਬੱਚੇ ਮੰਨਿਆ ਜਾਂਦਾ ਹੈ। ਮਾਨਸਿਕ ਰੂਪ ਤੋਂ ਮੰਦ ਬੱਚੇ ਜਾਂ ਮਾਨਸਿਕ ਰੂਪ ਤੋਂ ਪਛੜੇ ਹੋਏ ਬੱਚੇ ਉਹਨਾਂ ਨੂੰ ਕਿਹਾ ਜਾਂਦਾ ਹੈ। ਅਤੇ ਇਹ IQ ਹੀ ਹੈ ਜੋ ਸਿੱਖਣ ਵਾਲੇ ਸਮਰੱਥਾ ਹੈ, ਜਾਂ ਇਹਨਾਂ ਦਾ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਵੀ ਇਹਨਾਂ 'ਚੋਂ ਹੈ IQ ਦੀ ਘਾਟ ਹੋਵੇ, ਚਾਹੇ ਡਿਸਲੈਕਸੀਆ ਹੈ, ਜੋ ਡਿਸਫੇਜ਼ੀਆ ਹੈ, ਜਾਂ ਆਪਾਂ ਕਿਸੇ ਹੋਰ ਡਿਸਗ੍ਰਾਫੀਆ ਦੀ ਗੱਲ ਕਰੀਏ, ਤਾਂ ਇਹ ਸਾਰੀਆਂ ਦੀ ਸਾਰੀਆਂ ਜੋ ਲਰਨਿੰਗ ਡਿਸੇਬਿਲਿਟੀਜ਼ ਨੇ, ਇਹਨਾਂ ਵਿੱਚ ਜ਼ਰੂਰੀ ਨਹੀਂ ਹੈ ਜੀ IQ ਦੀ ਘਾਟ ਹੋਵੇ, ਚਾਹੇ ਡਿਸੇਬਲ ਜੋ ਹੈ ਇੱਕ ਸਾਈਡ ਤੋਂ ਜ਼ਰੂਰ ਹੁੰਦੇ ਨੇ, ਬਟ ਇਸ ਨੂੰ ਆਪਾਂ IQ ਦੀ ਘਾਟ ਹੋਣ ਜਾਂ ਘੱਟ IQ ਵਾਲੇ ਨਹੀਂ ਕਹਿ ਸਕਦੇ, ਤਾਂ IQ ਹੀ ਹੈ ਜੋ ਇਹਨਾਂ ਨੂੰ ਅਲੱਗ ਕਰ ਦਿੰਦਾ ਜੀ। ਹਾਂਜੀ, ਨੈਕਸਟ ਕੁਸ਼ਚਨ ਦੇਖਦੇ ਹਾਂ ਜੀ ਆਪਾਂ, ਤਾਂ 28th ਕੁਸ਼ਚਨ ਹੈ ਜੀ IEDC ਨੂੰ, ਤਾਂ ਇਹਦੇ ਲਈ ਜੋ ਹੈ, ਇਸਦੇ ਲਈ ਜੋ ਹੈ ਪ੍ਰੋਪਰ ਜੋ ਹੈ ਆਪਣੇ ਕੋਲ ਆਪਸ਼ਨ ਨੇ ਜੀ IEDC ਦੀ, ਤਾਂ ਇਸਦੇ ਲਈ ਆਪਸ਼ਨ ਦੇਖਦੇ ਹਾਂ ਜੀ ਇੰਟਰਨੈਸ਼ਨਲ ਐਜੂਕੇਸ਼ਨਲ ਡਿਵੈਲਪਮੈਂਟ ਕਮੇਟੀ, ਨਹੀਂ ਜੀ ਆਪਸ਼ਨ ਨਹੀਂ, ਇਸਦੇ ਲਈ ਫੁੱਲ ਫੋਰਮ ਇਹ ਨਹੀਂ ਹੈ, ਇੰਡੀਅਨ ਐਜੂਕੇਸ਼ਨ ਡਿਸੇਬਲਡ ਚਿਲਡਰਨ ਆਏਗਾ ਜੀ ਇੱਥੇ, ਨਹੀਂ ਜੀ ਇਹ ਵੀ ਨਹੀਂ ਹੈ, ਇੰਟੀਗ੍ਰੇਟਿਡ ਐਜੂਕੇਸ਼ਨ ਆਫ ਡਿਵੈਲਪਮੈਂਟ ਚਾਈਲਡ, ਨਹੀਂ ਜੀ ਇਹ ਵੀ ਨਹੀਂ ਹੋਏਗਾ, ਕਿਉਂਕਿ ਡਿਸੇਬਲਡ ਬੱਚਿਆਂ ਲਈ ਸੀਗਾ, ਤਾਂ ਡਿਸੇਬਲਡ ਦੇ ਬੇਸਿਸ 'ਤੇ ਇਹ ਵੀ ਨਹੀਂ ਹੈ। ਤਾਂ ਜੋ IEDC ਜੁੜਿਆ ਹੈ ਜੀ ਇੰਟੀਗ੍ਰੇਟਿਡ ਐਜੂਕੇਸ਼ਨ ਫੋਰ ਦਾ ਡਿਸੇਬਲਡ ਚਿਲਡਰਨ, ਇੰਟੀਗ੍ਰੇਟਿਡ ਐਜੂਕੇਸ਼ਨ ਫੋਰ ਦਾ ਡਿਸੇਬਲਡ ਚਿਲਡਰਨ, ਜੋ ਕਿ ਅਸਮਰੱਥ ਬਾਲਕ ਨੇ, ਡਿਸੇਬਲਡ ਚਿਲਡਰਨ ਨੇ, ਉਹਨਾਂ ਲਈ ਇੰਟੀਗ੍ਰੇਟਿਡ ਐਜੂਕੇਸ਼ਨ ਦਾ ਜੋ ਪ੍ਰਬੰਧ ਹੈ ਉਹੀ IEDC ਕਹਿਲਾਉਂਦਾ ਹੈ ਜੀ। ਹਾਂਜੀ, ਨੈਕਸਟ ਦੇਖਦੇ ਹਾਂ ਜੀ 29th ਕੁਸ਼ਚਨ, ਅਸਮਰੱਥਵਾਨ ਜੋ ਹੈ ਵਿਅਕਤੀ ਦਾ ਐਕਟ ਕਿਹੜੇ ਸਾਲ ਵਿੱਚ ਹੋਂਦ ਵਿੱਚ ਆਇਆ, ਜਿਸ ਨੂੰ PWD ਐਕਟ ਕਿਹਾ ਜਾਂਦਾ, ਪਰਸਨ ਵਿਦ ਡਿਸੇਬਿਲਿਟੀ ਐਕਟ, ਇਸ ਐਕਟ ਨੂੰ ਇੰਗਲਿਸ਼ ਵਿੱਚ ਜੋ ਹੈ ਅਸਮਰੱਥਵਾਨ ਵਿਅਕਤੀ ਦਾ ਐਕਟ ਵਿੱਚ ਪਰਸਨ ਵਿਦ ਡਿਸੇਬਿਲਿਟੀ ਐਕਟ 1995, ਇਹ ਹੋਂਦ ਵਿੱਚ ਆਇਆ ਸੀ ਜੀ, ਆਪਾਂ ਗੱਲ ਕਰ ਚੁੱਕੇ ਹਾਂ 1995 ਵਿੱਚ, 1995 ਵਿੱਚ, ਅਤੇ ਇਹਦੇ ਟੋਟਲ 7 ਟਾਈਪਸ ਆਫ ਡਿਸੇਬਿਲਿਟੀਜ਼ ਦੱਸੀਆਂ ਗਈਆਂ ਸੀ। ਹਾਂਜੀ, ਨੈਕਸਟ ਕੁਸ਼ਚਨ ਦੇਖਦੇ ਹਾਂ ਜੀ, ਅਤੇ ਅੱਜ ਦਾ ਲਾਸਟ ਕੁਸ਼ਚਨ ਹੈ ਜੀ, ਇਹਨਾਂ ਵਿੱਚੋਂ ਕਿਹੜਾ ਪੜ੍ਹਨ ਦੀ ਸਮੱਸਿਆ ਵੱਲ ਇਸ਼ਾਰਾ ਨਹੀਂ ਕਰਦਾ, ਆਪਾਂ ਰੀਡਿੰਗ ਦੇ ਬੇਸਿਸ ਦੱਸਣਾ ਹੈ ਪੜ੍ਹਨ ਦੀ ਸਮੱਸਿਆ ਇਹਨਾਂ ਵਿੱਚੋਂ ਨਹੀਂ ਹੈ। ਤਾਂ ਫਸਟ ਕੁਸ਼ਚਨ ਹੈ ਜੀ, ਫਸਟ ਆਪਸ਼ਨ ਹੈ ਜੀ ਆਪਣੇ ਸਾਹਮਣੇ ਸ਼ਬਦਾਂ ਨੂੰ ਦੇਖਣ ਪੜ੍ਹਨ ਵਿੱਚ ਸਮੱਸਿਆ, ਤਾਂ ਸ਼ਬਦਾਂ ਨੂੰ ਦੇਖਣ ਅਤੇ ਪੜ੍ਹਨ, ਆਪਾਂ ਨੂੰ ਪੜ੍ਹਨ ਦੀ ਵੈਸੀ ਗੱਲ ਕਰਤੀ, ਅਤੇ ਆਪਸ਼ਨ ਦਾ ਇਸ਼ਾਰਾ ਕਰ ਰਹੀ ਹੈ ਜੀ ਪੜ੍ਹਨ ਵੱਲ, ਪੜ੍ਹਨ ਦੀ ਸਮੱਸਿਆ ਵੱਲ। ਤਾਂ ਜੋ ਹੈ ਅੱਖਰਾਂ ਅਤੇ ਦੁਨੀਆਂ ਦਾ ਸੰਬੰਧ ਠੀਕ ਢੰਗ ਨਾਲ ਨਾ ਸਮਝਣਾ,
ਤਾਂ ਇਹ ਵੀ ਜੋ ਹੈ ਅੱਖਰਾਂ ਨੂੰ ਅਗਰ ਬੱਚਾ ਸਹੀ ਢੰਗ ਨਾਲ ਨਹੀਂ ਸਮਝ ਰਿਹਾ ਤੇ ਧੁਨੀਆਂ ਦਾ ਜੋ ਸੰਬੰਧ ਹੈ ਉਸ ਨੂੰ ਵੀ ਬੱਚਾ ਹੈ ਜੋ ਸਹੀ ਢੰਗ ਨਾਲ ਨਹੀਂ ਸਮਝ ਪਾ ਰਿਹਾ ਤਾਂ ਇਹ ਵੀ ਜੋ ਹੈ ਬੱਚੇ ਦੀ ਪੜਨ ਸੰਬੰਧੀ ਸਮੱਸਿਆ ਨੂੰ ਆਪਣੇ ਸਾਹਮਣੇ ਰੱਖ ਰਿਹਾ ਜੀ। ਨੈਕਸਟ ਹੈ ਜੀ ਪੈਰਾ ਰਚਨਾ ਦਾ ਸਾਰ ਤੱਤ ਦੱਸਣ ਵਿੱਚ ਸਮਰੱਥਾ। ਜੋ ਪੈਰਾ ਰਚਨਾ ਦਾ ਆਪਾਂ ਸਾਰ ਤੱਤ ਦੱਸਣਾ ਇੱਕ ਟਾਈਪ ਨਾਲ ਆਪਾਂ ਕੰਕਲੂਜਨ ਵੀ ਆਪਾਂ ਲੈ ਸਕਦੇ ਹਾਂ ਜੋ ਆਪਾਂ ਇੱਕ ਐਂਡ ਪੁਆਇੰਟ ਇੱਕ ਟਾਈਪ ਨਾਲ ਆਪਾਂ ਦੇਣੇ ਹੁੰਦੇ ਹੈ ਤਾਂ ਉਹਦੇ ਵਿੱਚ ਸਮਰੱਥਾ ਹੋ ਰਹੀ ਹੈ ਬੱਚੇ ਨੂੰ ਤਾਂ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਨਾ ਵੀ ਬੱਚਾ ਜੋ ਹੈ ਪੜ੍ਹਨ ਦੇ ਰਿਗਾਰਡਿੰਗ ਜੋ ਹੈ ਬੱਚੇ ਵਿੱਚ ਡਿਸੇਬਿਲਿਟੀ ਹੈ ਕੋਈ ਰੀਡਿੰਗ ਜੋ ਹੈ ਡਿਸਆਰਡਰ ਹੈ ਇੱਥੇ ਕੋਈ ਵੀ ਪ੍ਰੋਬਲਮ ਆ ਰਹੀ ਹੈ ਬੱਚੇ ਨੂੰ ਪੜ੍ਹਨ ਦੇ ਰਿਗਾਰਡਿੰਗ ਤਾਂ ਇਹ ਆਪਸ਼ਨ ਬਿਲਕੁਲ ਆਪਣੀ ਰਾਈਟ ਹੋ ਸਕਦੀ ਹੈ। ਬਟ ਇੱਕ ਵਾਰ ਦੇਖਦੇ ਹਾਂ ਆਪਾਂ ਧੀਮੇ ਸੁਰ ਅਤੇ ਇੱਕੋ ਲਹਿਜ਼ੇ ਨਾਲ ਪੜ੍ਹਨਾ ਤਾਂ ਇਹ ਆਪਸ਼ਨ ਬਿਲਕੁਲ ਹੈ ਜੀ ਜੋ ਹੈ ਇੱਥੇ ਜੋ ਪੜ੍ਹਨ ਸਮੱਸਿਆ ਵੱਲ ਇਸ਼ਾਰਾ ਕਰ ਰਹੀ ਹੈ ਧੀਮੇ ਸੁਰਾਂ ਨੂੰ ਵਰਤੋਂ ਕੀਤੀ ਜਾ ਰਹੀ ਹੈ ਅਤੇ ਇੱਕੋ ਲਹਿਜ਼ਾ ਅਪਣਾਇਆ ਜਾ ਰਿਹਾ ਤਾਂ ਲਹਿਜ਼ਾ ਇੱਕੋ ਵਿੱਚ ਵੀ ਪੜ੍ਹਨਾ ਜੋ ਹੈ ਪ੍ਰੋਪਰ ਜੋ ਹੈ ਸਹੀ ਨਹੀਂ ਮੰਨਿਆ ਜਾਂਦਾ ਕਿਉਂਕਿ ਲਹਿਜ਼ਾ ਜੋ ਹੈ ਪ੍ਰੋਪਰ ਸੈੱਟ ਕਰਕੇ ਚੱਲਣਾ ਪੈਂਦਾ ਹੈ ਉਸੇ ਬੇਸਿਸ 'ਤੇ ਹੀ ਜੋ ਹੈ ਆਪਾਂ ਨੂੰ ਜੋ ਹੈ ਸਿਸਟਮ ਸੈੱਟ ਕਰਨਾ ਪੈਂਦਾ ਹੈ। ਹਾਂਜੀ ਤਾਂ ਜੋ ਹੈ ਜੀ ਤਾਂ ਆਪਣੇ ਲਈ ਜੋ ਹੈ ਅੱਜ ਆਪਾਂ ਡਿਸਕਸ ਕਰ ਚੁੱਕੇ ਹਾਂ ਜੀ ਤਾਂ ਆਪਾਂ ਇਹ 30 ਕੁਐਸਚਨ ਡਿਸਕਸ ਕਰ ਲਿਆ ਜੋ 2013 ਦੇ ਦਸੰਬਰ ਵਾਲਾ ਜੋ ਐਗਜ਼ਾਮ ਸੀਗਾ ETT ਵਾਲਿਆਂ ਦਾ DLED ਵਾਲਿਆਂ ਦਾ ਜੋ ਆਪਾਂ ਅੱਜ ਡਿਸਕਸ ਕਰ ਚੁੱਕੇ ਹਾਂ ਅਤੇ ਇਨ ਫਿਊਚਰ ਆਪਾਂ ਬਾਕੀ ਵੀ ਜੋ ਐਗਜ਼ਾਮਸ ਹੈ ਕਾਫੀ ਜਲਦੀ ਆਪਾਂ ਡਿਸਕਸ ਕਰਾਂਗੇ ਜੀ। ਤਾਂ ਜੀ ਸਟੂਡੈਂਟਸ ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਜੀ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਦਾ ਜੋ ਹੈ ਬੈਨੀਫਿਟ ਉਠਾ ਸਕਣ ਤਾਂ ਤੁਸੀਂ ਕਿ ਸਾਡਾ ਵਟਸਐਪ ਦਾ ਜੋ ਹੈ ਬ੍ਰੋਡਕਾਸਟ ਗਰੁੱਪ ਵੀ ਜੁਆਇਨ ਕਰ ਸਕਦੇ ਹੋ ਅਤੇ ਜ਼ਿਆਦਾ ਡਿਸਕ੍ਰਿਪਸ਼ਨ ਦੇ ਲਈ ਕਿਸੇ ਹੋਰ ਟਾਈਪਸ ਦੀ ਇਨਫੋਰਮੇਸ਼ਨ ਦੇ ਲਈ ਤਾਂ ਤੁਸੀਂ ਜੋ ਹੈ ਡਿਸਕ੍ਰਿਪਸ਼ਨ ਨੂੰ ਚੈੱਕ ਕਰ ਸਕਦੇ ਹੋ ਤਾਂ ਜੋ ਹੈ ਬਾਕੀ ਜੋ ਵੀ ਤੁਸੀਂ ਬਾਕੀ ਕਿਸੇ ਹੋਰ ਟਾਈਪਸ ਦੀ ਇਨਫੋਰਮੇਸ਼ਨ ਦੇ ਲਈ ਤਾਂ ਇੱਥੇ ਜੋ ਗਿਵਨ ਨੰਬਰਸ ਨੇ ਤਾਂ ਇਹਨਾਂ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਤਾਂ ਜੋ ਹੈ ਅੱਜ ਮੈਨੂੰ ਉਮੀਦ ਹੈ ਜੀ ਜੋ ਅੱਜ ਆਪਾਂ ਡਿਸਕਸ ਕੀਤਾ ਹੈ ਤਾਂ ਆਪਣਾ ਜੋ ਹੈ ਕਾਫੀ ਢੰਗ ਨਾਲ ਤੁਹਾਨੂੰ ਸਮਝ ਆ ਗਿਆ ਹੋਵੇਗਾ ਵਿਦ ਐਕਸਪਲੇਨੇਸ਼ਨ ਆਪਾਂ ਹਰੇਕ ਪੁਆਇੰਟਸ ਨੂੰ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਇਨ ਫਿਊਚਰ ਵੀ ਆਪਾਂ ਐਵੇਂ ਹੀ ਜੋ ਹੈ ਡਿਸਕਸ ਕਰਦੇ ਰਹਾਂਗੇ ਜੀ। ਓਕੇ ਜੀ ਥੈਂਕ ਯੂ ਐਵਰੀਵਨ।